ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਸਿੰਘ ਬੈਂਸ ਹੈ, ਜਾਣੀ ਕਿ ਜੈਜ਼ੀ ਬੈਂਸ, ਅਤੇ ਤੁਸੀਂ ਸੁਣ ਰਹੇ ਹੋ ਹਾਰਪਸ ਦੇ ਨਾਲ ਉਹਦਾ ਪੋਡਕਾਸਟ ਦੇ ਨਾਲ ਸ਼ੇਰਗਿੱਲ ਸਾਹਿਬ ਬੈਠੇ ਨੇ, ਅਤੇ ਸੁਣੋ ਅਤੇ ਇੰਜੋਏ ਕਰੋ। Kisan, Mazdoor, Ekta, Zindabad. No farmers, no food. We support the farmers. ਤੁਸੀਂ ਸੁਣ ਰਹੇ ਹੋ ਹਰ ਪੋਡਕਾਸਟ ਹਰਪ੍ਰੀਤ ਪੰਧੇਰ ਦੇ ਨਾਲ। This podcast episode is brought to you by Seva Wellness Clinic. You're tuned into the Har podcast. ਮੈਂ ਹਾਂ ਹਰਪ੍ਰੀਤ ਪੰਧੇਰ, ਮੇਰੇ ਨਾਲ ਨੇ ਰਾਜਾ ਸ਼ੇਰਗਿੱਲ ਜੋ ਕਿ ਪ੍ਰੋਡਿਊਸਰ ਨੇ, ਔਰ ਅੱਜ ਬਹੁਤ ਹੀ ਵਧੀਆ ਪ੍ਰੋਗਰਾਮ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਅਤੇ ਜਿਹੜੇ ਸਾਡੇ ਗੈਸਟ ਨੇ ਬਹੁਤ ਅੱਛੇ ਗਾਇਕ, ਬਹੁਤ ਹੀ ਚੰਗੇ ਇਨਸਾਨ, ਅਤੇ ਇੱਕ ਸਾਡੇ ਕਮਿਊਨਿਟੀ ਦੇ ਲੀਡਰ ਨੇ, ਮੇਰੀ ਅਮਰਾਦ ਜਸਵਿੰਦਰ ਐਸ ਬੈਂਸ, ਪਿਆਰ ਨਾਲ ਜੈਜ਼ੀ ਬੀ। ਥੈਂਕ ਯੂ। ਸਤਿ ਸ਼੍ਰੀ ਅਕਾਲ ਪੰਧੇਰ ਸਾਹਿਬ ਔਰ ਸ਼ੇਰਗਿੱਲ ਸਾਹਿਬ, ਥੈਂਕ ਯੂ ਫॉर having me. You know, seriously, it's an honor. I was actually blessed. I consider myself lucky. ਮੈਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਵੀ। ਵੈਸੇ ਮੈਂ ਬਹੁਤ ਪੋਜ਼ੀਟਿਵ ਹਾਂ। ਪਹਿਲੀ ਹੈ ਨਾ, ਮੇਰੇ ਡੈਡ ਤੋਂ ਇਹ ਚੀਜ਼ ਮਿਲੀ ਆ। ਉਹ ਹਮੇਸ਼ਾ ਹੱਸਦੇ ਰਹਿੰਦੇ ਹੁੰਦੇ ਸੀ, ਜਦੋਂ ਰੂਮ 'ਚ ਆਉਣਾ ਨਾ ਪੋਜ਼ੀਟਿਵ ਐਨਰਜੀ ਹੁੰਦੀ ਸੀ। ਸੋ ਆਮ ਅ ਪੋਜ਼ੀਟਿਵ ਪਰਸਨ ਐਨੀਵੇਜ਼। ਜਦੋਂ ਮੈਂ ਇੰਡੀਆ ਗਿਆ, out of a month I spent about 25 days ਉੱਥੇ ਆਪਣੇ ਸਿੰਘੂ ਬਾਰਡਰ 'ਤੇ, ਕੁੰਡਲੀ ਬਾਰਡਰ 'ਤੇ, ਸਾਰਿਆਂ 'ਤੇ ਗਏ ਹਾਂ। ਯੂ ਨੋ, ਜਦੋਂ ਪਹਿਲੀ ਰਾਤ ਆਪਾਂ ਪਹੁੰਚੇ ਉੱਥੇ, ਮੁੰਡੇ ਕਹਿੰਦੇ ਆਪਾਂ ਭਾਜੀ ਚੱਲੀਏ ਹੋਟਲ ਚੱਲਦੇ ਹਾਂ ਹੁਣ ਵੀ ਸੌਣਾ। ਜੇ ਹੋਟਲ ਹੀ ਜਾਣਾ ਸੀ then why did I come to India here? I should have just stayed in Canada. I goes, no, I want to feel their pain. ਕਿਉਂਕਿ ਉਹਨਾਂ ਦੀ ਜਿਹੜੀ ਬਜ਼ੁਰਗਾਂ ਦੀਆਂ ਮਾਤਾਵਾਂ, ਭੈਣਾਂ, ਬੱਚੇ, 80 ਸਾਲ ਵਾਲੇ ਬਜ਼ੁਰਗ, ਉਹਨਾਂ ਦੀ ਉਮਰ ਰਜਾਈ ਵਿੱਚ ਆਪਣੇ ਦੋਤੇ ਦੋਤੀਆਂ ਨਾਲ, ਪੋਤੇ ਪੋਤੀਆਂ ਨਾਲ ਬੈਠਣ ਦੀ ਆ, ਹੈ ਨਾ। ਉਹ ਦਿੱਲੀ ਦੀਆਂ ਸੜਕਾਂ ਦੇ ਉੱਤੇ ਠੰਡ ਦੇ ਵਿੱਚ ਬੈਠੇ ਨੇ, ਹੈ ਨਾ, ਪਰ ਫਿਰ ਵੀ ਚੜ੍ਹਦੀ ਕਲਾ 'ਚ ਆ। You know, only way I could have felt that was if I stayed there. So first 2 nights we pulled out the seats out of our van. ਉਹ ਕੱਢ ਕੇ ਉੱਥੇ ਗੱਦੇ ਲਾ ਕੇ ਉੱਤੇ ਸੁੱਤੇ ਹਾਂ। ਅਤੇ ਹਰਪ੍ਰੀਤ, ਟਰਸਟ ਮੀ ਮੈਨ, ਜਿੱਦਾਂ ਰਾਤ ਨੂੰ 2-2:30 ਵਜੇ ਸੌਂਦੇ ਹੁੰਦੇ ਸੀ, ਨੀਂਦ ਵੀ ਇੰਨੀ ਵਧੀਆ ਆਉਂਦੀ ਆ, ਪਰ ਸਾਰਾ ਕੁਛ ਸੁਣ ਵੀ ਰਿਹਾ, ਹੈ ਨਾ। 10 ਮਿੰਟਾਂ ਬਾਅਦ ਕੋਈ ਗੇਟ ਖਿੱਚ ਰਿਹਾ, ਕੀ ਆਵਾਜ਼ ਆ ਰਹੀ ਆ, ਹੈ ਨਾ। ਐਂਡ ਯੂ ਗੈਟ ਅਪ, ਅਤੇ 4 ਵਜੇ ਸਵੇਰੇ ਪਾਠ ਹੋ ਰਿਹਾ, ਪ੍ਰਭਾਤ ਫੇਰੀ ਨਿਕਲ ਰਹੀ ਆ, ਹੈ ਨਾ। ਐਂਡ 10 ਮਿੰਟਸ ਲੇਟਰ ਨਾਅਰੇ ਲੱਗ ਰਹੇ ਆ ਮੋਦੀ ਸਾਹਿਬ ਦੇ ਖਿਲਾਫ। ਯੂ ਨੋ, ਇਟਸ ਜਸਟ ਅ ਬਿਊਟੀਫੁਲ ਥਿੰਗ ਟੂ ਐਕਸਪੀਰੀਅੰਸ ਦੈਟ, ਹੈ ਨਾ। ਉੱਥੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਸਿਰਫ ਇਨਸਾਨੀਅਤ ਮੈਂ ਦੇਖੀ ਆਪਣੀ ਅੱਖੀਂ। ਸੋ ਸੀਰੀਅਸਲੀ ਮਤਲਬ ਜੋ ਹੋ ਰਿਹਾ ਉਹ ਤਾਂ ਬਹੁਤ ਮਾੜਾ ਹੋ ਰਿਹਾ, ਪਰ ਜੋ ਸ਼ਾਇਦ ਇਸ ਮੋਰਚੇ ਕਰਕੇ, ਇਸ ਅੰਦੋਲਨ ਕਰਕੇ ਦੇਰ ਸੋ ਮਚ ਪੋਜ਼ੀਟਿਵਿਟੀ। ਜਿਹੜੇ ਆਪਾਂ ਇੱਕ ਦੂਸਰੇ ਵਿਛੜੇ ਹੋਏ ਸੀਗੇ, ਜਿੱਦਾਂ ਹਰਿਆਣਾ, ਪੰਜਾਬ, ਉਹ ਇੱਕ ਦੂਸਰੇ ਤਾਂ ਮੈਂ ਉਹ ਇਕੱਠੇ ਦੇਖਦੇ ਆ। ਉਹਨਾਂ ਦਾ ਕਲਚਰ ਆ ਹਰਿਆਣੇ ਵਾਲਿਆਂ ਦਾ ਹੁੱਕਾ ਪੀਣ ਦਾ, ਠੀਕ ਆ। ਅਤੇ ਮੈਂ ਉਹਨਾਂ ਦੇ ਨਾਲ ਬੈਠਾ, ਉਹ ਕਹਿੰਦੇ ਭਾਈ ਸਾਹਿਬ ਹੁੱਕਾ ਪੀਓਗੇ? ਮੈਂ ਕਿਹਾ ਨਹੀਂ, ਹੁੱਕਾ ਨਹੀਂ। ਫਿਰ ਕਹਿੰਦੇ ਦੁੱਧ ਪੀਣਾ ਪੈਣਾ, ਹੈ ਨਾ। ਦੁੱਧ ਇਨ ਦਾ ਸੈਂਸ ਇਜ਼ ਨਾਟ ਲਾਈਕ 1 ਗਲਾਸ। ਹੀ ਗੋ ਲੈ ਇਹ ਕੀ ਆ, 4-5 ਗਲਾਸ ਪੀ। ਯੂ ਨੋ, ਦੋਸ ਗਲਾਸ ਆਰ ਹਿਊਜ, ਕੰਗਣੀ ਵਾਲੇ ਗਲਾਸ ਇਹਨੂੰ ਕਹਿੰਦੇ ਹੁੰਦੇ ਆ। ਸੋ ਆਈ ਸੀਨ ਦੈਟ ਐਂਡ ਆਮ ਗਲੈਡ ਆਈ ਵੈਂਟ ਦੇਅਰ। ਯੂ ਨੋ, ਆਈ ਗੋਟ ਟੂ ਸੀ ਦੈਟ। And you know, shame on government, man. Still they're not doing anything about it. But ਇੱਕ ਦਿਨ ਤਾਂ ਜਿੱਤਣਾ ਹੀ ਜਿੱਤਣਾ, ਜਿੱਤ ਤਾਂ ਹੋਈ ਆ। ਪਰ ਇੱਕ ਮੇਰੀ ਬਸ ਇਹੀ ਰਿਕੁਐਸਟ ਆ, ਬੇਨਤੀ ਆ ਜਥੇਬੰਦੀਆਂ ਨੂੰ ਵੀ ਜਿਹੜਾ ਯੂਥ ਹੈ ਉਹਨੂੰ ਨਾਲ ਲੈ ਕੇ ਚੱਲੋ। ਆਪਸ ਦੇ ਵਿੱਚ ਜਿਹੜੀਆਂ ਤੁਸੀਂ ਬਿਆਨਬਾਜ਼ੀ ਕਰਦੇ ਆ, it just breaks my heart to see that, because we all, ਸਾਨੂੰ ਕੋਈ ਹੋਰ ਨਹੀਂ ਹਰਾ ਸਕਿਆ ਕਰ ਪਹਿਲਾਂ ਤੋਂ ਹੀ। You know, the only time we lose is ਜਦੋਂ ਆਪਣਾ ਸਾਨੂੰ ਹਰਾਉਂਦਾ। That's what we need to change. Yeah, I believe that, and the unity is something, you know, yeah, ਸਾਡੀ ਕੌਮ ਨੂੰ ਚਾਹੀਦਾ ਸੀ, right? Because you know, Punjabis, I've heard it, like ਜੇ ਇਕੱਠੇ ਤੁਰ ਸਕਦੇ ਨੇ, we're unstoppable. ਬਿਲਕੁਲ ਯਾਰ, ਆਪਾਂ ਮਤਲਬ ਇੱਕ ਹਾਕ ਮਾਰਨ ਦੀ ਵੀ ਨਹੀਂ ਲੋੜ ਪੈਂਦੀ। ਹੁਣ ਕਿਸੇ ਕੌਮ ਦੇ ਉੱਤੇ ਭੀੜ ਪੈ ਜਾਵੇ, ਸਭ ਤੋਂ ਪਹਿਲਾਂ ਪੰਜਾਬੀ ਮੋਹਰੇ ਹੁੰਦੇ ਨੇ, ਹੈ ਨਾ। ਉਹ ਸਾਡੇ ਹਿੱਸੇ ਆਏ ਆ। ਜੇ ਆ ਅੰਦੋਲਨ ਦੀ ਸ਼ੁਰੂ ਵੀ ਹੋਈ ਆ, ਹੈ ਨਾ, ਭਾਵੇਂ ਹੁਣ ਸਾਰੇ ਨਾਲ ਰਲ ਗਏ ਨੇ, ਹਰਿਆਣੇ ਨੇ ਬਹੁਤ ਵਧੀਆ ਕੰਮ ਕੀਤਾ, ਪਰ ਪਹਿਲ ਪੰਜਾਬ ਨੇ ਕੀਤੀ ਆ, ਠੀਕ ਹੈ ਨਾ। ਜੇ ਪੰਜਾਬ ਆਏ, ਉੱਥੇ ਹਰਿਆਣਾ ਜੁੜ ਗਿਆ, ਯੂਪੀ ਜੁੜ ਗਈ, ਬਾਕੀ ਹਿਮਾਚਲ ਸਾਰੇ ਜੁੜ ਗਏ ਨੇ ਨਾਲ, ਹੈ ਨਾ। ਸੋ ਸਾਡੇ ਹਿੱਸੇ, ਉਹ ਸਾਡੇ ਗੁਰੂਆਂ ਨੇ, ਕੁਦਰਤੀ ਗੱਲ ਹੈ, ਬਖਸ਼ਿਸ਼ ਹੈ।
ਵੀ ਕਿਸੇ ਕੌਮ 'ਤੇ ਫਿਰ ਆਪਾਂ ਇਹ ਨਹੀਂ ਦੇਖਦੇ ਵੀ ਕੋਈ ਗੱਲ ਨਹੀਂ ਮੈਂ ਜੇ 100 ਮੈਨੂੰ ਇੱਥੇ ਇੱਦਾਂ ਦੇ ਲੋਕ ਜਾਣਦੇ ਆਪਣੇ ਹਰਪ੍ਰੀਤ who work 8 hours whatever you know ਟੈਕਸੀ ਡਰਾਈਵਰ ਆ ਜਾਂ ਟਿਮ ਹੋਟਲ 'ਤੇ ਕੰਮ ਕਰਦੇ ਆ ਉਹ ਮੈਨੂੰ ਜਾਂਦੇ ਭਾਜੀ ਇੰਡੀਆ ਨੂੰ ਚੱਲੇ ਆ ਮੇਰੇ ਵੱਲੋਂ $100 ਲੈ ਜੀ ਯਾਰ you know what I mean that's the kind of people we are you know we're giver man ਨਹੀਂ ਦਸਾਂ ਨੌਂ ਦੀ ਕਰਤ right yeah definitely and it's great and I love seeing all the stuff on social media ਵੀ ਜਿਹੜੇ ਪੁਲਿਸ ਜਿਹੜੇ ਡਾਂਗਾ ਮਾਰਦੇ ਸੀ ਉਹਨਾਂ ਨੂੰ ਆਪਣੇ ਬਾਬੇ ਸਾਡੇ ਸਿੰਘ ਪ੍ਰਸ਼ਾਦ ਛਕਾਰੇ ਨੇ ਬਿਲਕੁਲ ਜੀ ਬਿਲਕੁਲ right so it's painful as it is at the same time you know there is something good and we're hopeful ਹੌਸਲਾ ਨਹੀਂ ਆਪਣਾ ਛੱਡਣਾ and something good's going to come out of it ਜੈਜ਼ੀ ਭਾਈ ਜੀ ਕਨੈਕਟਸ ਦਾ ਮੁਕਾਬਲਾ ਹੋਇਆ ਸੀ ਵਿਸਾਖੀ ਵਾਲੀ ਸ਼ਾਮ ਨੂੰ 24 ਅਪ੍ਰੈਲ ਨੂੰ ਤੇ ਵਿਸ਼ੇਸ਼ ਤੌਰ 'ਤੇ ਆਪ ਜੀ ਨੂੰ ਫੇਰ ਬੁਲਾਇਆ ਗਿਆ ਇਹ ਤੁਹਾਡਾ ਮੇਰਾ ਖਿਆਲ ਤੀਜਾ ਮੌਕਾ ਸੀਗਾ ਜਿੱਥੇ ਕਿ ਜਾਂ ਪਹਿਲਾਂ ਦੀਵਾਲੀ ਦੀ ਰਾਤ ਇਹਨਾਂ ਨੇ ਮਨਾਈ ਸੀ ਐਤਕੀ ਪਹਿਲੀ ਵਿਸਾਖੀ ਬਿਲਕੁਲ ਐਂਡ ਇਹ ਕਿਸ ਤਰ੍ਹਾਂ ਤੁਸੀਂ ਫੀਲ ਕੀਤਾ ਹਾਊ ਡਿਡ ਇਟ ਗੋ ਡਾਊਨ ਨੋ ਬਹੁਤ ਵਧੀਆ ਲੱਗਿਆ ਜੀ ਆਈ ਵਾਂਟ ਟੂ ਥੈਂਕ E3 ਐਂਟਰਟੇਨਮੈਂਟ BJ ਐਂਡ ਸਨੀ देयर ਹੋਲ ਟੀਮ ਐਂਡ ਕਰਮ ਤੇ ਕਨੈਕਟਸ ਵਾਲਿਆਂ ਦੇ ਸਾਰੇ you know obviously the thanks for having me once again and it was a beautiful thing when I went there I had no idea right ਜਦੋਂ ਉਹਨਾਂ ਨੇ ਦਿਖਾ ਲਿਆ ਆਈਸ ਦੇ ਉੱਤੇ Happy Baisakhi likhya hoya, the orange color and everything. It was beautiful to see that and of course I got to make the point no farmers no food and main to matlab jidda bhi help kar sakde hain apan I'm always trying to do different things and obviously all the news covered it the next day as well so you know jehde movement hai onu apan jari rakhiye kise na kise tarike so I want to thank Vancouver Canucks for having me there and you know celebrating Baisakhi hopefully we can celebrate Baisakhi together in the arena next time you know it is we all going through tough time you know obviously due to COVID but you know with the unity we can come over this and just stay safe right now you know listen to the government what are they telling us to do and we will fight this and soon you know we will say go Canucks go in Rogers Arena. So there's a jersey that you're wearing. It had number 1 Kisan on it. Where did that idea come from? that was BJ 3 Entertainment ਉਹਦਾ ਆਈਡੀਆ ਸੀਗਾ ਮੈਂ ਕਿਹਾ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਯਾਰ ਇੱਕ ਉਹਦੇ ਤੇ ਕੁਦਰਤੀ ਗੱਲ ਹੁੰਦੀ ਜਰਸੀ ਦੇ ਅਸਕੀ ਰੰਗ ਵੀ ਹਰਾ ਆ right ਤੇ ਉਹ ਕਿਸਾਨਾਂ ਦਾ ਝੰਡਾ ਹਰਾ ਰੰਗ ਹੈ you know so everything falls in pieces it was a beautiful thing so that's why I held that jersey and wore it actually in my video as well so the video coming up so you know like I said no farmers no food man ਬਹੁਤ ਔਖਾ ਕੰਮ ਆ ਹੁਣ ਤੁਸੀਂ ਆਪਾਂ ਦੇਖਿਆ ਫਾਰਮਿੰਗ ਦਾ ਜਿਹੜਾ ਕੰਮ ਆ ਵੀ ਰਾਤ ਨੂੰ 9-9 10 ਵਜੇ ਤੱਕ ਕੰਮ ਕਰਨਾ ਪੈਂਦਾ ਆਪਾਂ ਕਈ ਵਾਰ ਹਰਪ੍ਰੀਤ ਦੇਖਦੇ ਨਹੀਂ ਇਨਕਲੂਡਿੰਗ ਮੀ ਬਟ ਮੈਂ one thing I learned from my dad ਉਹ ਜਦੋਂ ਵੀ ਪ੍ਰਸ਼ਾਦਾ ਛਕਦੇ ਹੁੰਦੇ ਸੀ ਨਾ ਉਹਨੂੰ ਮੱਥਾ ਜ਼ਰੂਰ ਟੇਕਣਾ ਸ਼ੁਕਰਾਨਾ ਕਰਨਾ ਵਾਹਿਗੁਰੂ ਦਾ you know I got that habit from him and I tell that to my kids because it doesn't matter what you're eating just thank God for it because some people out there are starving out there you know ਆਪਾਂ ਕਈ ਵਾਰ ਇੱਦਾਂ ਨਿਆਣੇ ਖਾਣਾ ਸੈੱਟ ਵੀ ਦਿੰਦੇ ਆ ਵਾਧੂ ਹੈ ਨਾ ਸੋ ਇੱਕ ਮਿੰਟ ਲਈ ਜੇ ਆਪਾਂ it doesn't even take a minute 10 ਸੈਕਿੰਡ ਲਈ ਜੇ ਮਾਲਕ ਦਾ ਸ਼ੁਕਰਾਨਾ ਕਰੋ and think about it when you're sitting on the chair about to bite take your first bite who made that food you know sure you bought it from your superstore or whatever you know supermarket ਪਰ ਉਹ ਜਿਹੜੀ ਕਿਸਾਨ ਦੀ ਮਿਹਨਤ ਆ ਉਹਨੇ ਦਿਨ ਰਾਤ ਪੁੱਤਾਂ ਆਪਣੀਆਂ ਧੀਆਂ ਵਾਂਗੂ ਪਾਲੀ ਆ ਫਸਲ ਹੈ ਨਾ so that's all it is simple as that just you know the next time you guys eat anything just thank God and think about the farmer who made that 100% yeah it's so true sometimes ਆਪਾਂ ਇੰਨੀ ਕਾਹਲੀ ਛੁੰਨੇ ਆ ਵੀ ਛੇਤੀ ਦਵਾ ਦਵ ਖਾਈਏ ਇੱਕ ਹੱਥ 'ਚ ਫੋਨ ਹੁੰਦਾ ਤੇ ਦੂਜੇ ਹੱਥ 'ਚ ਚੱਬੀ ਜਾਂਦੇ ਐਵੇਂ ਨਹੀਂ ਪਤਾ ਵੀ ਕਿੰਨੀ ਵਾਰੀ ਚੱਬਿਆ ਵੀ ਖਾਣਾ ਕਿਹੜਾ ਖਾਧਾ right but definitely I put you in my chacha guys mama guys my dad guys generation right even though you're still younger but I know where you are in age and your guys generation did a lot more sacrifice than us I have it easy myself and my kids are going to have it easier right so ਇਹ ਜੀਆਂ ਜਿਹੜੀਆਂ lessons ਦੇਣੀਆਂ ਨੇ ਇਹ ਬੜੀਆਂ ਜ਼ਰੂਰੀ ਨੇ ਹਨਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਬੱਚੇ ਨੂੰ ਰਿਮਾਈਂਡ ਕਰੀਏ ਅਪਰੀਸ਼ੀਏਟ ਕਰਨਾ ਚਾਹੀਦਾ ਕਿਸੇ ਚੀਜ਼ ਨੂੰ ਵੀ ਨਾ ਆਪਾਂ ਕਈ ਵਾਰ ਜਿੱਦਾਂ I tell Jovan and I tell Aisha I go look you guys are lucky like what do you guys got
ਰਾਈਟ ਵੀ ਸਾਡੇ ਤਾਂ ਅਸੀਂ ਘਰਦਿਆਂ ਨੂੰ ਪੁੱਛ ਵੀ ਨਹੀਂ ਸਕਦੇ ਸੀ ਹੈ ਨਾ ਹੁਣ ਤੁਸੀਂ ਇੰਨੇ ਮਹਿੰਗੇ ਮਹਿੰਗੇ ਸ਼ੂ ਵੀ ਪਾਉਂਦੇ ਆ ਆਹ ਪਾਉਂਦੇ ਆ ਵੀ ਯੂਜ਼ਡ ਮੀ ਐਂਡ ਮਾਈ ਬ੍ਰਦਰ ਯੂਜ਼ਡ ਟੂ ਸ਼ੇਅਰ ਵਨ ਪੇਅਰ ਆਫ ਸ਼ੂ ਰਾਈਟ ਅਗਰ ਅਸੀਂ ਜਦੋਂ ਛੁੱਟੀਆਂ ਹੋਣੀਆਂ ਸਕੂਲੇ ਅਗਰ ਵੀ ਯੂਜ਼ਡ ਗੋ ਬੇਰੀ ਪਿਕਿੰਗ ਮੈਨ ਲਾਈਕ get up 4 in the morning and get dropped like 8 at night you know and every day. So I tell him, I used to hate the summer holidays because all we did was work, man. अगर तुसी तो काम भी नहीं करते है ना जी करते हैं थोड़ा बड़ा करना अपना ठीक है. So you have to appreciate things, man. You know what you get. ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਤੇ ਪਰਸੋਂ ਮੈਂ ਇੱਕ ਡਾਕਟਰ ਨਾਲ ਗੱਲ ਕਰ ਰਿਹਾ ਸੀ ਵੀ ਉਹਨਾਂ ਨੇ ਵੀ ਛੋਟੇ ਹੁੰਦੇ ਨੇ ਬੇਰੀ ਤੋੜੀ. Today very successful guy and you know he's a doctor but he doesn't forget those days and ਤੁਸੀਂ ਵੀ ਜ਼ਿਕਰ ਕੀਤਾ ਵੀ ਜਿਹਨੇ ਬੇਰੀ ਤੋੜੀ ਆ. I tell everybody don't forget your past. ਜਿੱਦਾਂ ਤੁਸੀਂ ਰੂਟਸ ਜੇ ਆਪਣੀਆਂ ਭੁੱਲ ਗਈਆਂ ਹੈ ਨਾ then you forget who you are. ਜਿੱਦਾਂ ਮੈਂ ਅੱਜ ਵੀ ਜੇ ਮੈਂ ਕੰਮ ਕਰਦਾ ਗਾਰਡਨ ਦੇ ਵਿੱਚ ਹੈ ਨਾ ਜੇ ਕਈ ਵਾਰ ਬੰਦੇ ਦੇ ਆ ਜਾਂਦੇ ਯਾਰ ਤੂੰ ਆਪ ਹੀ ਲੱਗਾ ਕਿਉਂ ਮੈਂ ਗੱਲ ਹੀ ਨਹੀਂ ਕਰਦਾ ਮੇਰਾ ਕੰਮ ਆ ਆਈ enjoy doing this. ਠੀਕ ਹੈ ਨਾ ਮੈਂ ਜਦੋਂ ਇੰਡੀਆ ਤੋਂ ਆਇਆ ਨਾ ਘਰੇ ਘਾਹ ਬਹੁਤ ਵੱਡਾ ਵੱਡਾ ਹੋ ਗਿਆ right ਤੇ ਉਹ ਟਰੈਕਟਰ ਹਲੇ ਹੈ ਨਹੀਂ ਸੀਗਾ and I was going to take a month so I called my friend Channy right my best friend I goes bro you got a lawnmower he goes yeah ਮੇਰੇ ਕੋਲ ਤਾਂ ਛੋਟੀ ਆ ਤੇਰਾ ਤਾਂ ਯਾਰਡ ਬਹੁਤ ਵੱਡਾ ਆ I goes ਕੋਈ ਗੱਲ ਨਹੀਂ ਤੂੰ ਛੱਡ ਦੇ right so he dropped it off guess what ਮੈਂ 2 ਦਿਨ ਲਾਏ ਉਦੋਂ 8 ਘੰਟੇ ਕੰਮ ਕੀਤਾ and I did it like how I used to do in berry picking 15 ਮਿੰਟ ਤੁਹਾਨੂੰ ਟੀ ਬ੍ਰੇਕ ਮਿਲਦੀ ਆ ਚਾਹ ਬ੍ਰੇਕ ਮਿਲ ਗਿਆ ਹੈ ਨਾ ਅਤੇ ਅੱਧਾ ਘੰਟਾ ਤੁਹਾਨੂੰ ਲੰਚ ਬ੍ਰੇਕ ਆ ਹੈ ਨਾ ਫਿਰ 15 ਮਿੰਟ ਤੁਹਾਨੂੰ ਕਾਫੀ ਬ੍ਰੇਕ I did 8 hours for 2 days but I felt so good about it I go hey man I can still do this you know and people were like messaging ਭਾਜੀ ਆਪਾਂ ਟਰੈਕਟਰ ਤੁਹਾਨੂੰ ਭੇਜ ਦਿੰਦੇ ਆ right because I snapped I go no it's not about the tractor I want to do this I enjoy this can I still do it ਜਿਮ ਲਾਉਣ ਦਾ ਕੋਈ ਫਾਇਦਾ ਹੈਗਾ you know what I mean ਨੇ ਕਈ ਸੋਚਦੇ ਨੇ ਉਹ ਵਿਚਾਰਾ ਜੈਜ਼ੀ ਛੋਟੀ ਮਸ਼ੀਨ ਨਾਲ ਕੱਟੀ ਜਾਂਦਾ ਵੀ ਕੋਈ ਵੱਡੀ ਮਸ਼ੀਨ ਨੂੰ ਲੈ ਕੇ ਦਈਏ ਮੈਂ ਉਹਨਾਂ ਦਾ ਧੰਨਵਾਦ ਕੀਤਾ ਵੀ ਥੈਂਕ ਯੂ ਹੈ ਨਾ ਮੁੰਡੇ ਟਰਾਂਟੋ ਤੋਂ ਕਹਿੰਦੇ ਭਾਜੀ ਇੱਥੋਂ ਭੇਜ ਦਿੰਦੇ ਬੰਦੇ ਹੈਗੇ ਤੁਹਾਡੇ ਐਪਸਪੋਰਟ ਰਹਿੰਦੇ ਮੈਂ ਕੋਈ ਗੱਲ ਨਹੀਂ you know but you have to enjoy those because those are the things that you know I love doing it I'm sure sometime ਬੰਦਾ ਕਹਿੰਦਾ ਮੈਂ ਯਾਰ ਕੱਲ੍ਹ ਹੀ ਕਰਾਂ ਲੋਕੀ ਕੀ ਸੋਚਣਗੇ it's always that thing in our community ਲੋਕੀ ਕੀ ਸੋਚਣਗੇ ਲੋਕੀ ਤਾਂ ਇਹ ਵੀ ਸੋਚਦੇ ਸੀ ਜਦੋਂ ਮੈਂ ਪਹਿਲਾਂ ਗਾਇਕੀ ਸ਼ੁਰੂ ਕੀਤੀ ਆ ਵੀ ਯਾਰ ਤੂੰ ਆ ਬਾਲਾਂ ਦਾ ਕੀ ਜਲੂਸ ਕੱਢਿਆ ਤੇਰੀ ਆਵਾਜ਼ ਠੀਕ ਹੈ ਚੇਂਜ ਕਰ ਦੇ ਸਟਾਈਲ did I change it no I stuck to it 27 ਸਾਲ ਹੋ ਗਿਆ ਗਾਉਂਦੇ ਨੂੰ ਅੱਜ ਵੀ ਲੋਕੀ ਕਹਿੰਦੇ ਕੀ ਜਲੂਸ ਕੱਢਿਆ ਮੈਂ ਕਹਿੰਦਾ ਨਾ ਮਹਾਰਾਜ ਮਾਲਕ ਮੇਰਾ ਇੱਦਾਂ ਹੀ ਜਲੂਸ ਕੱਢੀ ਰੱਖੇ ਸੋ people will always say something so to the kids out there the younger you know whatever you guys want to do in life don't give up never give up ਸਾਡੇ ਉਸਤਾਦ ਜੀ ਕਹਿੰਦੇ ਹੁੰਦੇ ਸੀ ਬੰਦੇ ਨੂੰ ਆਪਣੇ ਆਪ 'ਤੇ ਮਾਣ ਹੋਣਾ ਚਾਹੀਦਾ ਜੇ ਆਪਣੇ ਆਪ 'ਤੇ ਮਾਣ ਨਹੀਂ ਹੋਊਗਾ ਉਹ ਕਹਿੰਦੇ ਹੁੰਦੇ ਸੀ ਦੂਸਰਾ ਕਿਹੜਾ ਕੰਜਰ ਤੇਰੇ 'ਤੇ ਮਾਣ ਕਰੂਗਾ you know seriously right straight and until today ਮੈਂ ਮਤਲਬ ਪਹਿਲੀ ਵਾਰ ਜਦੋਂ ਗੱਲ ਹੋਈ ਹੈ 90s ਵਿੱਚ 89 ਉਹਦੀ ਗੱਲ ਉਹਨੇ ਮੈਨੂੰ ਇਹ ਦੱਸੀ ਹੋਈ ਹੈ ਅਤੇ ਉਹ ਮੇਰੇ ਮੈਂ ਪੱਲੇ ਬੰਨੀ ਹੋਈ ਹੈ you know and that's what's happening these days kids don't believe themselves you know anxiety attacks ਹੁੰਦੇ ਆ ਹੈ ਨਾ ਉਹਨਾਂ ਦਾ self confidence ਹੈ ਨਹੀਂ ਗਾ ਸਭ ਤੋਂ ਪਹਿਲਾਂ ਜ਼ਰੂਰੀ ਆ don't let nobody get you down man whatever you guys want to do in life just go for it you might not get it right the first time you know you fall you get up you fall you get up keep doing it until you get it trust me you will get it that's a wonderful thing to share and ਜਿਹੜਾ ਵੀ ਹੁਣ ਘਾਹ ਕੱਟਣ ਵਾਲੀ ਗੱਲ ਹੈ ਜੇ ਤੁਸੀਂ ਸ਼ੇਅਰ ਕਰਦੇ ਹੋ ਕਿਸੇ ਨਾਲ you know that makes some ਕਿਸੇ ਦੇ ਦਿਮਾਗ ਦੇ ਵਿੱਚ ਕਲਿੱਕ ਹੋ ਜਾਂਦਾ ਹੈ ਨਾ ਵੀ ਜੇ ਜੈਜ਼ ਹੀ ਕਰ ਸਕਦਾ ਯਾਰ ਮੈਂ ਕਿਉਂ ਨਹੀਂ ਕਰਦਾ ਮੈਂ you know ਕਈ ਸੋਚਦੇ ਹੁੰਦੇ ਯਾਰ ਵੀ ਤੂੰ ਇੱਦਾਂ ਮੈਂ ਕਿਹਾ ਬੰਦਾ ਹੀ ਆ you know ਪਹਿਲਾਂ ਵੀ ਛੱਤਾਂ ਦੇ ਕੰਮ ਕਰਦੇ ਸੀ ਤਰਲੋਕ ਸਿੰਘ ਕੁੰਡਰ ਨਾਲ ਬੌਸ ਨਾਲ ਅਤੇ ਮੈਂ ਅੱਜ ਵੀ ਕਈ ਵਾਰ ਸਭ ਵੀ ਕੋਲ ਚੱਲ ਜਾਂਦਾ ਮੈਂ ਕਿਹਾ ਚੱਲ ਪੁਰਾਣੀ ਯਾਦ ਕਰਦੇ ਹਾਂ ਚੱਕਦੇ ਹਾਂ ਟਰੱਸਾਂ 'ਤੇ ਚੜ੍ਹਦੇ ਹਾਂ you know what I mean ਨਹੀਂ ਜਿਹੜੇ ਹੁਣ ਤੁਹਾਨੂੰ ਨਹੀਂ ਮਿਲੇ ਰਾਈਟ ਮੈਂ ਕਹਿ ਸਕਦਾ ਸਾਰਿਆਂ ਨੂੰ ਵੀ this is a down to earth humble human being right ਤੇ you know some people can't look past the jewelry the gold this be the stage person ਵੀ ਇੱਦਾਂ ਨਾਚਦਾ ਵੀ ਜੇ ਇੱਦਾਂ ਨਾਚਦਾ ਤੇ ਆਹ ਕਰਦਾ ਵੀ this is his personality ਇਹ ਤਾਂ ਬੰਦਾ ਇੱਦਾਂ ਦਾ ਹੀ ਹੁੰਦਾ ਮੈਂ ਤੁਹਾਨੂੰ ਦੱਸਦਾ ਇੱਦੀ ਗੱਲ ਮੈਂ ਇੱਕ ਵਾਰੀ ਇੰਡੀਆ ਤੋਂ ਆਉਂਦਾ ਸੀਗਾ ਅਤੇ ਬਜ਼ੁਰਗ ਇੱਕ ਮੇਰੇ ਨਾਲ ਬੈਠੇ ਅਤੇ ਮੈਨੂੰ ਕਹਿੰਦਾ ਕਾਕਾ ਕੰਮ ਕੀ ਕਰਦਾ ਮੈਂ ਕਿਹਾ ਜੀ ਉਹਨੇ ਨਹੀਂ ਪੁੱਛਿਆ ਮੈਂ ਕਿਹਾ ਮਾੜਾ ਮੋਟਾ ਗਾਉਣਾ ਹਾਂਜੀ ਅੱਛਾ ਕੀ ਨਾਮ ਮੈਂ ਕਿਹਾ ਜੈਜ਼ੀ ਬੈਂਸ ਅੱਛਾ ਗੱਲ ਕਰੀ ਗਿਆ ਜਦੋਂ ਫਲਾਈਟ ਐਂਡ ਜੀ ਹੋਣ ਲੱਗੀ ਨਾ ਅਤੇ because I kept talking to him like normal whatever he goes
ਯਾਰ ਬੰਦਾ ਤਾਂ ਤੂੰ ਵਧੀਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਮੈਂ ਤਾਂ ਸੋਚਦਾ ਸੀ ਬਹੁਤ ਆਕੜ ਵਾਲਾ ਹੋਣਾ ਤੂੰ, ਜਿੱਦਾਂ ਟੀਵੀ 'ਤੇ ਤੈਨੂੰ ਦੇਖੀਦਾ ਘੂਰਦਾ ਇੱਦਾਂ ਹੱਸਦਾ ਨਹੀਂ। ਮੈਂ ਕਿਹਾ ਇਹੀ ਭੁਲੇਖਾ ਲੋਕਾਂ ਨੂੰ। ਬਹੁਤ ਜ਼ਿਆਦਾ ਖਾਸ ਕਰਕੇ ਜਿਹੜੇ ਆਪਣੇ ਨੇ। I couldn't stop laughing, man, but he just the way he said it, right? Yeah. Definitely. So I was checking out the social media and I was very excited and there's a teaser out, not a teaser but sound bite ਤਾਂ ਮੈਂ ਸੁਣਿਆ ਨਹੀਂ। sound bite ਹੈਗਾ ਪੁਰਾਣੀ ਯਾਰੀ, ਪੋਸਟਰ ਹੀ ਪਾਇਆ, ਪੋਸਟਰ ਪਾਇਆ। ਉਹ ਵੀ ਬਹੁਤ ਹੈ ਸਾਡੇ ਲਈ। ਹਾਂਜੀ, yeah. So tell me about that, because one, I'm a big fan of yours and a big fan of Babbu, and it looks like this is the first time you guys are both collaborating on one with Harj Nagra as well. Yeah. So ਇਹਦੇ ਬਾਰੇ ਥੋੜਾ ਜਿਹਾ ਦੱਸਿਓ ਸਾਨੂੰ। ਬਸ ਬਾਈ ਬੱਬੂ ਬਾਈ ਨਾਲ ਬਹੁਤ ਪੁਰਾਣੀ ਯਾਰੀ ਆ ਬਾਕੀ, ਹੈ ਨਾ, ਮਤਲਬ ਲਿਟਰਲੀ ਯਾ ਗਾਣਾ ਹੀ ਪੁਰਾਣੀ ਯਾਰੀ ਲਿਖਿਆ। ਹਾਂ, ਪੁਰਾਣੀ ਯਾਰੀ, ਇਸ ਕਰਕੇ ਪੁਰਾਣੀ ਯਾਰੀ ਫਿਰ ਲਿਖਿਆ ਗਿਆ। ਅਤੇ ਜਦੋਂ ਇੱਥੇ ਆਇਆ ਸੀ ਬਾਈ, ਵੀਡੀਓ ਸ਼ੂਟ ਸੀਗਾ ਅੜ ਪੰਜਾਬੀ ਦਾ, ਉਦੋਂ ਫਿਰ ਕਹਿੰਦਾ ਵੀ ਮੈਂ ਯਾਰ ਤੇਰੇ ਲਈ ਗਾਣਾ ਲਿਖਿਆ ਇੱਕ, ਹੈ ਨਾ। ਅਤੇ ਫਿਰ ਗਾਣਾ 2-3 ਵਾਰੀ ਚੇਂਜ ਕੀਤਾ ਗਿਆ, ਅਤੇ ਹੈ ਨਾ, ਪਰ ਬਾਈ ਦੇ ਜਿਹੜੇ ਵਰਡਸ ਨੇ ਬਹੁਤ, ਮਤਲਬ ਜਦੋਂ ਆਊਗਾ ਕਿ ਤੁਸੀਂ ਸੁਣੋਗੇ, ਕਿਉਂਕਿ ਹਰੇਕ ਬੰਦੇ ਦੀ ਸੋਚ ਹੁੰਦੀ ਆ। ਉਹ ਬੱਬੂ ਬਾਈ ਦੀ ਸੋਚ ਆ। ਤੁਸੀਂ ਉਹਦੇ ਪੁਰਾਣੇ ਗਾਣੇ ਵੀ ਸੁਣ ਲਓ, ਹੁਣ ਵੀ ਸੁਣੋ, ਹਰੇਕ ਗਾਣੇ 'ਚ ਮੈਸੇਜ ਹੁੰਦਾ, ਹੈ ਨਾ। ਜੋ ਅੱਜ ਆ ਕਿਸਾਨਾਂ ਨਾਲ ਹੋ ਰਿਹਾ, ਜੋ ਇੰਡੀਆ ਦੇ ਪਾਣੀ ਬਾਰੇ ਗੱਲ ਕਰਦਾ ਜਾਂ ਕਿਸੇ ਬਾਰੇ ਕਰਦੇ ਨੇ, ਹੈ ਨਾ। ਵੈਰੀ ਡੀਪ ਰਾਈਟਰ, ਬਿਕਾਜ਼ ਹੀ ਰੀਡਸ ਅ ਲਾਟ, ਹੈ ਨਾ। ਤਾਂ ਬਾਈ ਨਾਲ ਮਿਲੇ ਤਾਂ ਹੈਗੀਆਂ ਤੁਸੀਂ, ਪਰ ਜੋ ਬਹਿ ਜਾਓ, ਮਤਲਬ ਟਾਈਮ ਦਾ ਫਿਰ ਪਤਾ ਨਹੀਂ ਲੱਗਦਾ। 4 ਘੰਟੇ ਵੀ ਬੈਠੇ ਰਹੋ, ਫਿਰ ਉਹ ਕੋਈ ਹਿਸਟਰੀ ਵਾਲੀ ਗੱਲ ਤੁਰ ਪਾਣੀ ਆ। ਅਤੇ ਉਹ ਫਿਰ ਬਾਈ ਕਹਿੰਦਾ ਵੀ ਯਾਰ ਮੈਂ ਤੇਰੇ ਲਈ ਲਿਖਿਆ ਵੇ ਉਸਤਾਦ ਤੇਰੇ ਸਟਾਈਲ ਗਾਣਾ। ਮੈਂ ਕਿਹਾ ਚਲੋ ਠੀਕ ਆ, ਤਾਂ ਬਹੁਤ ਵਧੀਆ ਗੱਲ ਹੈ। ਅਤੇ ਫਿਰ ਗਾਣਾ ਰਿਕਾਰਡ ਹੋ ਗਿਆ, ਅਤੇ ਹੁਣ ਵੀਡੀਓ ਵੀ ਰਿਕਾਰਡ ਹੋ ਗਈ ਆ, ਸ਼ੂਟ ਹੋ ਗਈ। ਬਾਈ ਦਾ ਪਾਰਟ ਵੀ ਇੰਡੀਆ 'ਚ ਸ਼ੂਟ ਹੋ ਗਿਆ ਆਲਰੇਡੀ। ਅਤੇ ਪੋਸਟਰ ਤੋਂ ਕਾਫੀ, ਮਤਲਬ ਜਿਹੜੇ ਬਾਈ ਦੇ ਕੱਟੜ ਫੈਨਸ ਨੇ ਉਹ ਵਾਇਰਲ ਕਰ ਰਹੇ ਨੇ ਬਹੁਤ। ਅਤੇ ਹੋਪਫੁਲੀ ਸੂਨ ਜਿਹੜਾ ਟੀਜ਼ਰ ਜਲਦੀ ਤੋਂ ਜਲਦੀ ਛੱਡਾਂਗੇ, ਅਤੇ ਗਾਣਾ ਵੀ ਜਲਦੀ ਵੇਟ ਕਰ ਰਹੇ ਨੇ। ਅਤੇ ਹੋਪਫੁਲੀ ਯੂ ਗਾਇਜ਼ ਵਿਲ ਲਾਈਕ ਇਟ, ਐਂਡ ਯਾ ਇਟਸ ਫਸਟ ਟਾਈਮ ਮੀ ਐਂਡ ਹਿਮ ਕੋਲੈਬੋਰੇਟਿੰਗ, ਅਤੇ ਉਮੀਦ ਆ, I hope you guys will like it. I don't think he collabs with too many people, right? Other than ਜਿਹੜੇ ਪੁਰਾਣੇ, ਮੇਰੇ ਖਿਆਲ ਕੋਈ ਲੇਡੀ ਸਿੰਗਰ ਨਾਲ ਡੂਐਟ ਕੀਤਾ ਹੋਣਾ, ਪਰ other than that ਮੈਨੂੰ ਯਾਦ ਨਹੀਂ ਹੈਗਾ ਵੀ ਕੋਈ ਹੋਰ ਮੇਲ। ਮੇਰਾ ਖਿਆਲ ਉਹ ਵੀ ਫਿਲਮ ਦਾ ਕੋਈ ਗਾਣਾ ਹੋ ਸਕਦਾ ਉੱਦਾਂ ਦਾ, ਇੱਕ ਅੱਧਾ ਹੋਣਾ, ਪਰ nothing like this. So he ਕਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਨਾ, ਮਤਲਬ ਜਿਹੜੇ ਆਮ ਲੋਕ ਨੇ ਵੀ ਅੰਦਰੋਂ ਇਨਸਾਨ ਕਿਵੇਂ। ਬਾਈ ਦੀ ਇਹ ਮੈਨੂੰ ਗੱਲ ਬਹੁਤ ਵਧੀਆ ਗੱਲ ਲੱਗੀ। ਬਾਈ ਆਪਾਂ ਬੈਠੇ, ਕਹਿੰਦਾ ਜੈਜ਼ੀ ਦੇਖ ਯਾਰ, ਕਹਿੰਦਾ ਆਪਾਂ ਨੂੰ ਲੋਕ ਜਿੱਦਾਂ ਕੋਈ ਵੀ ਆਇਆ, ਸਮਝਦਾ ਸ਼ੇਰਗਿੱਲ ਸਾਹਿਬ ਆਏ ਨੇ, ਮੈਨੂੰ ਜਾਣਦੇ ਨਹੀਂ, ਹੈ ਨਾ, ਮੇਰਾ ਹੋ ਸਕਦਾ ਮੂਡ ਨਹੀਂ ਸਹੀ ਹੋਵੇ ਜਾਂ ਕੁਛ ਵੀ ਆ, ਇਹਨੇ ਜੱਜਮੈਂਟ ਕਰ ਲੈਣੀ ਆ, ਯਾਰ ਬੰਦਾ ਦਾ ਲੱਸੀ ਆ ਇਹ, ਹੈ ਨਾ, ਵੀ ਇਹ ਤਾਂ ਐਵੇਂ ਹੀ ਆ, ਹੈ ਨਾ। ਸਹੀ ਗੱਲ ਆ, ਹਰੇਕ ਬੰਦੇ ਦਾ ਮੂਡ ਆ। ਕਹਿੰਦਾ ਆਪਣੇ ਵਿੱਚ ਇੰਨਾ ਪ੍ਰੈਸ਼ਰ ਆ, ਉਹ ਮੈਨੂੰ 30 ਸੈਕਿੰਡ 'ਚ ਕਹਿੰਦਾ ਉਹਦੇ ਜੱਜ ਕਰ ਦੇਣਾ, ਲੈ ਐਵੇਂ ਇਹਨੂੰ ਕੌਣ ਆ ਯਾਰ, ਇਹ ਤਾਂ ਬੰਦਾ ਹੀ, ਹੈ ਨਾ। ਕਹਿੰਦਾ ਆਪਾਂ ਨੂੰ ਮਤਲਬ ਕਿੰਨਾ ਬਚਾਅ ਰੱਖਣਾ ਪੈਂਦਾ। ਕਿਸੇ ਨੂੰ ਜੇ ਐਂ ਵੀ ਬੋਲਦੇ ਹੀ ਅਗਲੇ ਨੂੰ ਕਹਿਣਾ ਲਾ ਇਹ ਤਾਂ ਬੰਦਾ ਹੀ ਨਹੀਂ ਠੀਕ, ਹੈ ਨਾ, ਕਿ ਇੱਕ ਇਨਸਾਨ ਦਾ ਮੂਡ ਆ, ਹੈ ਨਾ। ਸੋ ਮੈਨੂੰ ਬੜੀ ਵਧੀਆ ਗੱਲ ਲੱਗਦੀ ਬਾਈ ਦੀ ਵੀ ਜੱਜਮੈਂਟਲ ਆਪਾਂ ਬਹੁਤ ਆ, ਹੈ ਨਾ, ਹਰੇਕ ਲਈ ਜੱਜਮੈਂਟਲ। ਅਤੇ ਸਾਡਾ ਤਾਂ ਇੱਦਾਂ ਵੀ ਕਈ ਵਾਰ ਜੇ ਨਹੀਂ ਮੂਡ ਠੀਕ ਹੋਵੇ, ਕਹਿਣਾ ਨਾ ਇਹ ਨਹੀਂ ਬੰਦਾ ਸਹੀ ਯਾਰ, ਹੈ ਨਾ। ਸੋ those are the things, and he's a great writer, obviously great singer. They hopefully you guys will like this song. I can already feel it. I know it's going to be a banger. ਨੇ ਬਹੁਤ ਵਧੀਆ ਕੰਮ ਕੀਤਾ, True Roots production, ਵੀਡੀਓ ਬਹੁਤ ਵਧੀਆ ਬਣਾਈ ਆ। ਅਤੇ ਬਸ ਹੁਣ ਜਲਦੀ ਡੇਟ ਦੱਸਾਂਗੇ ਰਿਲੀਜ਼ ਦੀ। ਠੀਕ ਹੈ ਜੀ। No, I can already feel it. I know it's going to be something off the charts. ਅਤੇ ਮੈਂ ਵੀ ਨੋਟ ਕੀਤਾ ਵੀ ਹੁਣ ਜਿਹੜੇ ਤੁਹਾਡੇ ਵਰਗੇ ਜਿਵੇਂ ਗਾਇਕ ਨੇ, ਆਰਟਿਸਟ ਨੇ, everyone wants to go towards you, everyone wants a picture, something. Here it's probably a little bit more chill, we're in Canada, more people here are just like, oh, there's Jazzy. Few people probably go up here compared to India, right? India it's not like okay, you're in North Vancouver, you can probably get through a gate of North Vancouver and nobody even recognizes you because you don't see Napna. There it's, you can be in Delhi, you can be in Bombay, you can be anywhere, and you're going to get people that recognize you. So ਉਹਦੇ ਵਿੱਚ ਵੀ there must be some fatigue there, ਵੀ ਬੰਦਾ ਥੋੜ੍ਹੇ ਆ ਕੇ ਜਾਂਦਾ, like just I wish I could have had a break there. And that's what I found, ਜਿਹੜੀ ਤੁਸੀਂ ਗੱਲ ਕੀਤੀ ਹੈ ਬੱਬੂ ਨਾਲ, ਆਪਾਂ ਵੀ ਉਦੋਂ ਬੈਠੇ ਸੀਗੇ, ਤੇ he doesn't come here often, and ਜਦੋਂ ਪਤਾ ਲੱਗ ਗਿਆ ਲੋਕਾਂ ਨੂੰ, ਰਸ਼ ਪੈ ਜਾਂਦਾ, and then finally he sat down and then he just like,
ਨਹੀਂ ਹੁਣ ਮੈਂ ਤਾਂ ਬਹਿਣਾ ਹੈ ਯਾ ਕਿਉਂਕਿ ਚੱਕਰ ਕੀ ਆ ਜਿੱਦਾਂ ਹੁਣ ਸਪੋਜ਼ ਬਾਈ ਨੂੰ ਵੀ ਅਸੀਂ ਕਿੰਨੇ ਚਿਰ ਬਾਅਦ ਮਿਲੇ ਸੀ ਇੱਥੇ ਹਨਾ ਉਧਰੋਂ ਸਾਬੀ ਹੁਣੀ ਸਾਰੇ ਬੈਠੇ ਨੇ ਆਪਾਂ ਜਦ ਤੁਸੀਂ ਵੀ ਉੱਥੇ ਬੈਠੇ ਜਦੋਂ ਆਪਸ 'ਚ ਗੱਲ ਕਰਦੇ ਹੁੰਦੇ ਆ ਫਿਰ ਬੰਦਾ ਚਾਹੁੰਦਾ ਵੀ ਸਾਡੀ ਪਹਿਲਾਂ ਗੱਲ ਮੁੱਕ ਜਾਵੇ ਹਨਾ ਪਰ ਉਹ ਰਸ਼ ਪੈ ਹੀ ਜਾਂਦਾ ਕੁਦਰਤੀ ਗੱਲ ਆ ਸੋ ਯਾ ਸਮਟਾਈਮਸ ਯਾ ਮੈਨੂੰ ਇੱਕ ਗੱਲ ਯਾਦ ਆ ਪਰ ਉਹ ਮੈਨੂੰ ਬਗ ਕਰਦੀ ਆ ਕਿਉਂਕਿ ਮੈਂ ਯੂਜਲੀ ਵੀ I never say no. It doesn't matter like if even I'm having dinner with my family in a restaurant and somebody will come with a photo, I'll leave my food and take a picture. Yeah. That's how I am. But I remember I going to Australia. Yeah. India ਤੋਂ flight ਤੇ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀ ਆਸਟ੍ਰੇਲੀਆ ਦੇ ਵਿੱਚ ਹਨਾ ਤੇ ਅੱਛਾ ਟੈਟੀ ਟੂਚੀ ਮੁੰਡੇ ਨੂੰ ਮੈਂ ਕਹਿਤਾ ਮਿੰਟੇ ਨੂੰ ਮੈਂ ਕਿਹਾ ਰੱਖ ਲੈ ਜੀ ਉਸਤਾਦ ਜੀ ਰੱਖ ਲੈ ਓਕੇ ਆ ਗੋ come to Delhi airport ਇੱਕ ਟੈਚੀ ਨਿਕਲਿਆ ਮੇਰਾ ਸੀਗੇ 2 ਹਾਂਜੀ and guess which one he left the one with all the suits and stuff the one I'm gonna wear oh man I was pissed I was mad right so mad like obviously ਉਹਨੂੰ ਤਾਂ ਚਲੋ ਗਾਲਾਂ ਪੈਣੀਆਂ ਸੀ ਮਿੰਟੇ ਨੂੰ ਵਿਚਾਰੇ ਨੂੰ ਹਨਾ ਕਿ ਗੁੱਸਾ ਕੁਦਰਤੀ ਗੱਲ ਆ ਕਦੇ ਆ ਜਾਂਦਾ ਜੱਟ ਦਾ takes over you right ਤੇ ਅੱਛਾ ਮੈਂ ਅੰਦਰ ਗਿਆ ਤੇ ਉਹ ਮੁੰਡੇ ਨੇ ਵਿਚਾਰੇ ਨੇ ਫੋਟੋ ਖਿਚਾਣੀ ਸੀ and I said no yeah I wasn't rude to him I said no not today yeah until today ਮੇਰਾ ਖਿਆਲ 3-4 ਸਾਲ ਹੋ ਗਏ ਵਿਆਹ ਨੂੰ ਮਾਮੇ ਦੇ ਮੁੰਡੇ ਨੂੰ ਪਰ ਮੈਨੂੰ ਉਹ ਚੀਜ਼ ਬਗ ਕਰਦੀ ਹੈ ਯਾਰ ਮੈਂ ਕਿਹਾ ਯਾਰ ਮੈਂ ਉਹਦੇ ਨਾਲ ਵਿਚਾਰੇ ਨਾਲ ਫੋਟੋ ਕਰ ਲੈਂਦਾ ਉਹਨੇ ਥੋੜ੍ਹਾ ਮੇਰਾ ਟੈਚੀ ਘਰੇ ਛੱਡਿਆ ਹੈ ਨਾ but it's in the moment I was in heat of the moment I wasn't rude I was not today ਮੈਂ ਕਿਹਾ ਅੱਜ ਨਹੀਂ ਹੈ ਨਾ and but I still remember that ਵੀ ਯਾਰ ਉਹ ਮੈਨੂੰ ਤੰਗ ਕਰਦੇ ਮੈਂ ਕਿਹਾ ਕਿਤੇ ਮਿਲਿਆ ਉਹਨੂੰ ਮੈਂ ਕਹੂੰਗਾ ਯਾਰ ਵੀ ਸੌਰੀ ਉਦਣ ਥੋੜ੍ਹਾ ਜਿਹਾ ਰੂਡ ਹੋ ਗਿਆ ਜਾਂ ਕੁਛ ਵੀ ਮੇਰੇ ਤੋਂ ਫੋਟੋ ਨਹੀਂ ਖਿਚਾਈ ਤੁਸੀਂ ਜਿੱਦਣ ਆਸਟ੍ਰੇਲੀਆ ਜਾਣਾ ਹੋਏ ਤੁਸੀਂ 8x10 ਫੋਟੋ ਤਿਆਰ ਰੱਖਿਓ ਆਟੋਗ੍ਰਾਫ ਜੇ ਕਿਤੇ ਟੱਕਰਿਆ ਬਿਲਕੁਲ ਇਟਸ ਇਟ ਇਜ਼ ਸਮਥਿੰਗ ਪਤਾ ਨਹੀਂ ਹੁੰਦਾ ਨਾ ਹੁਣ ਤੁਹਾਡਾ ਪੋਡਕਾਸਟ ਅਗਲਾ ਸੁਣਵੇ ਮੇਬੀ ਹੀ ਕੈਨ ਰੀਚ ਆਊਟ ਟੂ ਮੀ ਡੈਫੀਨਿਟਲੀ ਮੈਂ ਅੱਜ ਕੱਲ੍ਹ ਦੁਨੀਆ ਬਹੁਤ ਛੋਟੀ ਹੋ ਗਈ ਆ ਮੈਂ ਈਮੇਲ ਆਪਣਾ ਦੇ ਦੇਣਾ ਇਟਸ theheartpodcast@gmail.com ਸਾਨੂੰ ਫੋਲੋ ਵੀ ਕਰਿਓ ਟਵਿੱਟਰ ਤੇ ਜੇਕਰ ਤੁਸੀਂ ਮੈਸੇਜ ਕੀਤਾ ਨੈਕਸਟ ਪੇਜ ਤੁਹਾਡੇ ਨਾਲ ਜੈਜ਼ੀ ਨੇ ਫੋਟੋ ਨਹੀਂ ਖਿਚਾਈ ਉਦਣ ਦਿੱਲੀ ਏਅਰਪੋਰਟ ਦੇ ਉੱਤੇ ਹਨਾ ਤੇ ਤੁਸੀਂ ਮੈਨੂੰ ਈਮੇਲ ਕਰਿਓ ਤੇ ਮੈਂ ਆਪ ਤੇਰੇ ਘਰੇ ਫੋਟੋ ਖਿਚਾ ਕੇ ਜਾਊਂ ਭਰਾਵਾ ਤੇ ਕੋਈ ਫੇਕ ਵੀ ਨਹੀਂ ਕਰ ਸਕਦਾ ਕਿਉਂਕਿ ਜੈਜ਼ੀ ਬਾਜੀ ਨੂੰ ਤਰੀਕ ਦਾ ਵੀ ਪਤਾ ਟੈਚੀ ਦਾ ਰੰਗ ਕਿਹੜਾ ਸੀ ਇਹੋ ਜਿਹੀਆਂ ਚੀਜ਼ਾਂ ਯਾਦ ਨੇ ਸਾਰੀਆਂ you have to have the exact description yeah it is something ਤੇ ਮੈਂ ਇੱਕ ਹੋਰ ਆਰਟਿਸਟ ਨਾਲ ਵੀ ਗੱਲ ਕੀਤੀ ਸੀਗੀ ਵੀ ਜਿਹੜਾ ਫੇਮ ਹੈਗਾ everything's good fans are great ਪਰ ਕਹਿੰਦਾ ਵੀ ਜਦੋਂ ਮੈਂ ਫੈਮਿਲੀ ਨਾਲ ਹੁੰਦਾ ਉਦੋਂ ਔਖਾ ਹੁੰਦਾ ਉਦੋਂ ਕਈ ਇੰਨੇ ਸਟਾਕ ਹੋ ਜਾਂਦੇ ਵੀ ਸਮਝਦੇ ਨਹੀਂ ਵੀ ਇਹ ਮੇਰੇ ਫੈਮਿਲੀ ਦਾ ਟਾਈਮ ਹੈ ਮੈਂ ਆਪਣੇ ਬੱਚਿਆਂ ਨਾਲ ਆ ਮੈਂ ਆਪਣੀ ਵਾਈਫ ਨਾਲ ਆ ਸੋ ਆਈ ਥਿੰਕ ਕਈ ਵਾਰੀ ਇੱਦਾਂ ਪੰਜਾਬੀ ਨਾਲ ਹੋ ਜਾਂਦਾ ਰਾਈਟ ਯਾ ਤੁਸੀਂ ਸੁਣ ਰਹੇ ਹੋ ਹਰ ਪੋਡਕਾਸਟ ਹਰਪ੍ਰੀਤ ਪੰਧੇਰ ਦੇ ਨਾਲ Hey, we'll get right back to Jazzy B conversation in just a second, but before, a quick word from our friends at Seva Wellness Clinic. Have you been in a recent car accident? Does life having you feeling in a lot of pain? Check out the folks at Seva Wellness Clinic, located on Scott Road in Surrey and open 7 days a week. Seva Wellness Clinic offers chiropractic, physio, and massage therapy, and they do direct billing, which means that you pay nothing, whether it's ICBC, WCB, or private health insurance. Seva Wellness Clinic has you covered. Book online at savawellnessclinic.com or call 604-599-0050. Harp. We were just talking to Brian Burke the other day, and ਉਹਦੀ book 'ਚ ਵੀ ਹੈਗਾ ਵੀ ਉਹ ਟੀਮ ਨੇ ਬੱਸ 'ਚ ਆ ਗਏ ਸਾਰੇ ਇਹਨਾਂ ਨੇ ਤੁਰਨਾ ਹੈ ਮੈਚ ਵੱਲ ਨੂੰ ਤੇ ਕਹਿੰਦੇ ਵੀ 35 ਮਿੰਟ ਲਾ ਤੇ ਪਾਰਕਿੰਗ ਲਾਟ ਟੀਮੂ ਸਲੈਨੀ ਨੇ ਹਰ ਇੱਕ ਬੰਦੇ ਦੀ ਆਟੋਗ੍ਰਾਫ ਉਹਨੇ ਦਿੱਤੀ ਵੀ that's just the way he is right and so yeah it's always amazing and you've probably been to so many different places just get love from different places but like just tell me any cool experience in one of these cool countries well I mean ਐਕਸਪੀਰੀਅੰਸ ਸਾਰੇ ਪਾਸੇ ਬਹੁਤ ਵਧੀਆ ਜਿੱਥੇ ਵੀ ਜਾਈਦਾ ਮਾਲਕ ਦੀ ਕਿਰਪਾ ਨਾਲ ਇੱਕ ਤਾਂ ਯਾਰੀ ਦੋਸਤ ਬਹੁਤ ਬਣੇ ਹੋਏ ਨੇ ਪੁਰਾਣੇ ਜਿੱਦਾਂ ਜਿਸ ਮਰਜ਼ੀ ਕੰਟਰੀ 'ਚ ਚਲ ਜਾਈਏ ਉੱਥੇ ਜਿੱਦਾਂ ਜੇ ਸਾਡੇ ਸ਼ੋਅ ਵੀ ਹੁੰਦੇ ਨੇ ਪ੍ਰਮੋਟਰ ਉਹਨਾਂ ਨੂੰ ਹੀ ਕਹੀਦਾ ਭਰਾਵਾ ਅਸੀਂ ਸ਼ੋਅ 'ਤੇ ਪਹੁੰਚ ਜਾਵਾਂਗੇ ਤੁਹਾਡਾ ਫਿਕਰ ਨਾ ਕਰਿਓ ਹੈ ਨਾ ਤੁਹਾਨੂੰ ਹੋਟਲ ਲੈਣ ਦੀ ਵੀ ਲੋੜ ਨਹੀਂ ਉਹ ਵੀ ਤੁਹਾਡੇ ਪੈਸੇ ਬਚ ਜਾਣਗੇ
ਵੀ ਸਾਡੇ ਫਰੈਂਡਾਂ ਨੇ ਸਾਨੂੰ ਚੱਕ ਲੈਣਾ ਹਾਂਜੀ ਤੇ ਇਦਾਂ ਹੁਣ ਸੋ ਇਹ ਚੀਜ਼ ਮੇਰੇ ਹਿੱਸੇ ਆਈ ਆ ਯਾ ਵੀ ਜਿੱਦਾਂ ਯਾਰੀ ਦੋਸਤੀ ਆ ਚਾਹੇ ਆਸਟ੍ਰੇਲੀਆ ਚਲ ਜਾਈਏ ਚਾਹੇ ਜਿੱਥੇ ਅਮਰੀਕਾ ਚਲ ਜਾਈਏ ਮਤਲਬ ਪੁਰਾਣੇ ਬੰਦੇ ਨੇ ਜਿਹੜੇ ਉਹੀ ਜੁੜੇ ਹੋਏ ਨੇ ਬਸ ਹੈ ਨਾ ਮੇਰੇ ਖਿਆਲ ਨਾਲ ਸਭ ਤੋਂ ਵਧੀਆ ਐਕਸਪੀਰੀਅੰਸ ਤਾਂ ਇਹੀ ਹੋ ਸਕਦਾ ਬਈ ਮੈਂ ਆਪਣੇ ਆਪ ਨੂੰ ਚੇਂਜ ਨਹੀਂ ਕੀਤਾ ਹੈ ਨਾ ਜਿਹੜੇ ਮੇਰੇ ਪੁਰਾਣੇ ਮਿੱਤਰ ਉਹੀ ਨੇ ਉਹਨਾਂ ਲਈ ਮੈਂ ਉਹੀ ਜੈਜ਼ ਹਾਂ ਉਹਨਾਂ ਲਈ ਮੈਂ ਜੈਜ਼ ਹੀ ਨਹੀਂ ਹੈ ਨਾ ਅਤੇ ਉਹ ਜਦੋਂ ਉਹ ਫਿਰ ਤੂੰ ਕਹਿ ਕੇ ਗੱਲ ਕਰਦੇ ਨੇ ਉਦੋਂ ਫਿਰ ਸਵਾਦ ਬੜਾ ਆਉਂਦਾ ਹੈ ਨਾ ਕਿਉਂਕਿ ਉਹਨਾਂ ਲਈ ਮੈਂ ਜੈਜ਼ ਹੀ ਥੜਵਾਂ ਉਹਨਾਂ ਲਈ ਮੈਂ ਉਹਨਾਂ ਦਾ ਯਾਰ ਆ ਮਿੱਤਰ ਆ ਰਾਜਾ ਤੂੰ ਵੀ ਗੱਲ ਕਰ ਬਈ ਉਹ ਮੈਂ ਕਰਦਾ ਹਾਂ ਮੈਂ ਪੁੱਛਣਾ ਸੀਗਾ your songs the ones that you made especially in the early 2000s a lot of them were like remixes right with English as well and some hip hop and rap beats that's very popular in today's music but where did the inspiration for you come back then like 15-20 years ago well I mean you know I went through the phases you know growing up in Surrey went to the you know rock and roll kind of thing you know heavy metal stuff you know Bon Jovi you know Metallica listening to all those guys but then NWA man Eazy-E he was original you know obviously Dr. Dre and Ice Cube they were all together so I was very influenced by that music you know the way the beat was so that's where the influence came from in my early career obviously like my first album it was traditional but then obviously with the time wanted to do different things right? So that's why I brought like rappers in there you know with obviously my lyrics are Punjabi but because ਜਦੋਂ ਵੀ ਤੁਸੀਂ ਕਿਸੇ ਨਿਆਣੇ ਨੂੰ ਅਟੈਚ ਕਰਨਾ ਆਪਣੇ ਮਿਊਜ਼ਿਕ ਨਾਲ ਹੈ ਨਾ ਪੰਜਾਬੀ ਸਿਖਾਉਣ ਲਈ ਉਹਨੂੰ ਥੋੜ੍ਹਾ ਜਿਹਾ ਉਹਦਾ ਵੀ ਦੇਣਾ ਪੈਣਾ ਨਾ because they bop to the beat like you know even like today say if I record something you know my son hears it or my daughter hears it she's like I like this beat you know the lyrics come after whatever to them but they like the beat so beat was always very important to me है ना so ਇਸ ਕਰਕੇ ਉਹ ਫਿਰ rap experience ਕੀਤਾ है ना so that's where it came from and all the rappers that you brought on like they obviously never spoke that much Punjabi or they never spoke any Punjabi they weren't Punjabi like what was their reaction to it ਉਹਨਾਂ ਨੂੰ ਫਿਰ ਆਪਾਂ we used to explain the songs to them this is the song to give them the lyrics whatever then they used to write their stuff about it you know back and forth going obviously ਉਹਨਾਂ ਦੇ ਫਿਰ ਗਾਲਾਂ ਗੁਲਾਂ ਵੀ ਬਹੁਤ ਕੱਢਦੇ ਆ ਆਪਣੇ ਹੁਣ ਤਾਂ ਚੱਲਣ ਲੱਗੇ ਉਦੋਂ ਫਿਰ ਗਾਲਾਂ ਨਹੀਂ ਕੱਢ ਸਕਦੇ ਸੀ ਰਾਈਟ ਹੁਣ ਤਾਂ ਨੋਰਮਲ ਗੱਲ ਹੀ ਆ ਹੈ ਨਾ ਸਟੇਜ 'ਤੇ ਗਾਲਾਂ ਕੱਢੀ ਜਾਂਦੇ ਨੇ ਹੈ ਨਾ I don't know why but people do that so obviously then we used to say no we can't use this kind of word man you know then go back and forth with them and then finally you know ਜਦੋਂ ਐਨ ਕਲੀਨ ਹੋ ਜਾਂਦੇ ਸੀ lyrics ਫਿਰ ਉਹਨੇ ਕਹਿਣਾ ਹੁਣ ਠੀਕ ਆ you know what I mean so where do you how do you feel about the industry of music now the way that it's taken form and the kind of style that's coming now within Punjabi music how do you feel about it or rap style ਹੋ ਗਿਆ ਹੁਣ ਜਿੱਦਾਂ ਸ਼ਿੰਦਾ ਭਾਜੀ ਨੇ ਦਰਅਸਲ ਸ਼ੁਰੂ ਕੀਤਾ ਪਹਿਲਾਂ ਜਿੱਦਾਂ ਸ਼ਿੰਦਾ ਭਾਜੀ ਪੰਜਾਬੀ ਗਾਉਂਦੇ ਆ ਉਹਨਾਂ ਦਾ ਰੈਪ ਸਟਾਈਲ ਆ ਹੈ ਨਾ ਜਿਹੜਾ ਵੀ ਗਾਣਾ ਬਹੁਤ ਤੇਜ਼ ਗੱਲ ਆ ਉਹ ਚੀਜ਼ ਅੱਜ ਕੱਲ੍ਹ ਆਈ ਆ ਹੈ ਨਾ ਮੋਸਟਲੀ ਜਿਹੜੇ ਨੇ ਕਿਉਂਕਿ ਹਰੇਕ ਬੰਦਾ ਕਿਸੇ ਤੋਂ ਇੰਸਪਾਇਰ ਹੁੰਦਾ ਸੋ ਬਹੁਤ ਵਧੀਆ ਹੈ ਨਾ ਡਿਫਰੈਂਟ ਹੋ ਗਿਆ ਫੈਸ਼ਨ ਐਂਡ ਮਿਊਜ਼ਿਕ ਇਟ ਆਲਵੇਜ਼ ਕਾਈਂਡ ਆਫ ਲਾਈਕ ਯੂ ਨੋ ਗੋ ਬੈਕ ਐਂਡ ਫੋਰਵਰਡ ਹੈ ਨਾ ਜਿੱਦਾਂ ਪੁਰਾਣੀ ਚੀਜ਼ ਆ ਹੁਣ ਲੋਕਾਂ ਨੇ ਪੁਰਾਣੇ ਗਾਣੇ ਤਾਂ ਵਧੀਆ ਲੱਗਦੇ ਆ ਕਿਉਂਕਿ ਉਦੋਂ ਮਿਊਜ਼ੀਕਲ ਜ਼ਿਆਦਾ ਹੁੰਦਾ ਸੀਗਾ ਹੁਣ ਅੱਜ ਕੱਲ੍ਹ ਬੀਟ ਇੱਕ ਲੱਗੀ ਆ ਹੈ ਨਾ ਦੇਰ ਇਜ਼ ਨੋਟ ਦੈਟ ਮੈਨੀ ਪੀਸਿਸ ਹੈ ਨਾ ਸੋ ਪਰ ਬਹੁਤ ਵਧੀਆ ਮਿਊਜ਼ਿਕ ਆ ਡਿਫਰੈਂਟ ਹੋ ਗਿਆ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ ਲੀਸਟ ਦੇ ਲਿਸਨਿੰਗ ਟੂ ਪੰਜਾਬੀ ਦ ਮੇਨ ਪਾਰਟ ਇਜ਼ ਦੇਰ at least somehow they're you know attached with the music ਤੇ ਉਹਨਾਂ ਦੇ ਨਾਲ ਜੁੜਦੇ ਆ ਸੋ ਬਹੁਤ ਵਧੀਆ ਕੰਮ ਕਰ ਰਹੇ ਨੇ ਜਿਹੜਾ ਵੀ ਕਰਦੇ ਨੇ ਇਟਸ ਬਿਕਮ ਕੂਲ ਜਿਹੜੇ ਸਾਡੇ ਨਾਲ ਹਾਈ ਸਕੂਲ ਜਾਂਦੇ ਸੀ ਕਈ ਆਪਣੇ ਮੁੰਡੇ ਸੀਗੇ ਦੇ ਇੱਕ ਗਾਣਾ ਸੁਣਨਾ ਹੀ ਨਹੀਂ ਉਹਨਾਂ ਨੇ ਰਾਈਟ ਸੋ ਉਹ ਵੀ ਹੁਣ ਸੁਣਨ ਲੱਗ ਗਏ because it's just become mainstream and you know you guys deserve that props for getting it there Raj I'll tell you a story I saw Jazzy B perform live before he even I believe he didn't even record Cookies ਦਾ ਜੋੜਾ then ਉਦੋਂ ਹਰਭਜਨ ਮਾਨ ਤੇ ਗੁਰਸੇਵਕ ਮਾਨ ਸਾਡੇ ਕਮਾਂਡ ਹੁੰਦੇ ਸੀ Vancouver it was at some wedding I think it was or I think ਕਿਸੇ ਦੀ ਲੋਹੜੀ ਪਾਰਟੀ ਸੀਗੀ some kind of birthday party ਉਦੋਂ ਹਰਭਜਨ ਅੰਕਲ ਵੀ ਨਹੀਂ ਸੀ ਚੜਿਆ ਉਦੋਂ ਚਿੱਠੀ ਆਈ ਨਹੀਂ ਸੀ ਮਾਰਕੀਟ ਦੇ ਵਿੱਚ so these guys were I still remember the local guys early 90s it was yourself Harbhajan Debi Varis Sarabjit Chima hoya Madan Madi hunda siga udo so ਇਹ ਸਾਰੇ BC ਚੋਂ ਲੈ ਕੇ
you were limited in BC to Yeah. how far you could go, Yeah, right? yeah, yeah. And during that time, I'm just going to finish up that story. Yeah. Maninder Gill ਸਾਡੇ ਨਾਲ ਬੈਠਾ ਸੀ ਉੱਥੇ Yeah, yeah. ਤੇ ਅਸੀਂ ਕਹਿੰਦੇ ਵੀ they were shocked. We didn't even know what Baiji was going to sing because he had the baggy jeans on, Yeah. right? Had the hair. ponytail, the mohawk style, hair right? up to there. We're thinking like ਕੋਈ rap ਰੂਪ ਕਰਨਾ ਹੋ ਅੰਗਰੇਜ਼ੀ ਚ ਨਾ and we were just blown away, right? Like we could tell that this was a Manak style singing, right? Yeah, yeah. And you know, I that was the first time I saw it, and then it was just a few months later we're seeing you recorded with Kukiyan da Joda Des Pradesh. So I mean, somebody must have seen something in you. I think it was Indrajit Bance, your original promoter. Yeah, I mean ਪਹਿਲਾਂ ਸੀਗੇ ਆਪਣਾ ਤਰਲੋਕ ਸਿੰਘ ਕੁੰਨਰ Okay. ਸਾਬੀ ਦਾ ਬ੍ਰਦਰ ਹਾਂਜੀ ਵੱਡਾ ਉਹਦੇ ਨਾਲ because he used to live in our basement, you know, he was a normal guy, ਉਹ ਕਿਹੜਾ ਮਿਲੀਅਨਰ ਬੰਦਾ ਸੀ ਪਰ ਉਹਨੂੰ ਮੈਂ ਪਤਾ ਸੀਗਾ ਵੀ ਗਾਉਂਦਾ ਹੈ ਨਾ ਉਹਦੇ ਨਾਲ ਫਿਰ ਮੈਂ ਕੰਸਟਰਕਸ਼ਨ ਦਾ ਕੰਮ ਕਰਦਾ ਸੀ ਉਹਨੇ ਮੈਨੂੰ ਕਹਿਣਾ ਜੈਜ਼ ਤੂੰ ਵੀਕਐਂਡ ਤੇ ਤਾਂ ਵਿਹਲਾ ਹੁੰਨਾ ਵੀ ਮੇਰੇ ਨਾਲ ਸੈਟਰਡੇ ਸੰਡੇ ਚੱਲਿਆ ਕਰ ਕੰਮ ਤੇ ਨਾਲੇ ਤੇਰੇ ਮਾੜੇ ਮੋਟੇ ਪੈਸੇ ਬਣ ਜਾਣਗੇ ਨਾਲੇ ਸ਼ੁਗਲ ਪਾਣੀ ਸੋ ਉੱਥੇ ਜਾਣਾ ਹੀ ਕੰਮ ਵੀ ਕਰੀ ਜਾਣਾ ਫੱਟੀਆਂ ਨਾਲੇ ਲਾਈ ਜਾਣੀਆਂ ਜਾਂ ਨੇਲਾਂ ਲਾਈ ਜਾਣੀਆਂ ਨਾਲੇ ਗਾਣੇ ਗਾਈ ਜਾਣੇ ਹਾਂਜੀ ਹੈ ਨਾ ਲੰਚ ਬ੍ਰੇਕ 'ਤੇ ਜਾਂ ਕਦੋਂ ਵੀ ਲੰਚ ਸੋ ਹੀ ਇਜ਼ ਦ ਵਨ ਐਕਚੁਅਲੀ ਹੂ ਵਾਜ਼ ਯੂ ਨੋ ਲੈਟਸ ਡੂ ਐਨ ਐਲਬਮ ਕਿਉਂਕਿ ਉਦੋਂ ਸਿੰਗਲ ਤਾਂ ਹੁੰਦੇ ਨਹੀਂ ਸੀ ਇਟ ਵਾਜ਼ ਆਲ ਐਲਬਮ there was no one track ਇੱਕ ਟਰੈਕ ਤਾਂ ਕੋਈ ਸੁਣਦਾ ਹੀ ਨਹੀਂ 8 ਗਾਣੇ ਚਾਹੀਦੇ ਨੇ 8 ਜਾਂ 9 ਜਾਂ 10 ਜਾਂ 7 ਤਾਂ ਘੱਟੋ ਘੱਟ ਹੈ ਨਾ ਸੋ ਉਦੋਂ ਮਨਮੋਹਨ ਵਾਰਸ ਬਾਈ ਹੁਣੀ ਇੰਡੀਆ ਤੋਂ ਆਏ ਸੀਗੇ ਹਾਂਜੀ ਹੈ ਨਾ ਅਤੇ ਪਤਾ ਪੁਤਾ ਕੀਤਾ ਰਾਣਾ ਮਾਲ ਸਾਡਾ ਦੋਸਤ ਆ ਅਤੇ ਕਹਿੰਦਾ ਵੀ ਆਪਾਂ ਉਹਨਾਂ ਕੋਲ ਚੱਲਦੇ ਹਾਂ ਯਾਰ ਵੀ ਸੰਗਤਾਰ ਬਾਈ ਉਹਨਾਂ ਨੂੰ ਵੀ ਉਹ ਮਿਊਜ਼ਿਕ ਕਰਦੇ ਆ ਸੋ ਦੈਟਸ ਹਾਊ ਵੀ ਹੁਕਡ ਅਪ ਵਿਦ ਦੈਮ ਅਤੇ ਗੱਲ ਸ਼ੁਰੂ ਹੋ ਗਈ ਐਲਬਮ ਦੀ ਹੈ ਨਾ ਸੋ ਹੀ ਇਜ਼ ਦ ਵਨ ਹੂ ਐਕਚੁਅਲੀ ਪੇਡ ਫੋਰ ਆਈ ਰਿਮੈਂਬਰ $5000 ਕੁਛ ਡਾਲਰ ਉਦੋਂ ਉਸ ਜ਼ਮਾਨੇ 'ਚ ਉਹਨੇ ਲਾਇਆ ਆਪਣੀ ਜੇਬ ਦੇ ਵਿੱਚੋਂ ਯੂ ਨੋ ਹੀ ਬਲੀਵਡ ਇਨ ਮੀ ਹੈ ਨਾ ਕਿਉਂਕਿ ਕਈ ਵਾਰ ਬੰਦੇ ਨੂੰ ਪਤਾ ਨਹੀਂ ਲੱਗਦਾ ਸ਼ਾਇਦ ਜੇ ਉਹ $5000 ਆਪਣੀ ਜੇਬ 'ਚੋਂ ਨਾ ਲਾਉਂਦਾ ਮੈਂ ਇੱਥੇ ਅੱਜ ਪੋਡਕਾਸਟ ਨਹੀਂ ਕਰਦਾ ਹੋਣਾ ਸੀ ਹਰਪ੍ਰੀਤ ਦੇ ਨਾਲ ਜਾਂ ਸ਼ੇਰਗਿੱਲ ਸਾਹਿਬ ਦੇ ਨਾਲ ਬੈਠੇ ਨਹੀਂ ਹੋਣਾ ਸੀ ਹੈ ਨਾ ਸੋ ਹੀ ਬਲੀਵਡ ਇਨ ਮੀ ਐਂਡ ਦੈਟਸ ਇਟ ਵੀ ਰਿਕਾਰਡਡ ਦ ਐਲਬਮ ਐਂਡ ਦੈਨ ਵੀ ਨੀਡਡ ਅ ਕੰਪਨੀ ਹੈ ਨਾ ਅਤੇ ਓਬਵੀਅਸਲੀ ਇੱਕ ਦੋ ਕੰਪਨੀਆਂ ਨੂੰ ਸੁਣਾ ਰੋਨ ਮੈਂਸ਼ਨ ਨੇਮਸ ਨਾ ਅਤੇ ਉਹ ਕਹਿੰਦੇ ਨਾ ਇਹ ਕਿੱਥੇ ਚੱਲਣ ਵਾਲਾ ਮੁੰਡਾ ਹੈ ਨਾ ਫਿਰ ਉਹ ਬੰਦੇ ਦੇ ਜਿੱਦਾਂ ਹੋ ਨਹੀਂ ਜਾਂਦੇ ਵੀ ਅਸੀਂ ਯਾਰ ਇੰਨੀ ਮਿਹਨਤ ਕੀਤੀ ਆ ਹੈ ਨਾ ਵੀ ਐਂ ਅਤੇ ਫਿਰ ਸਾਨੂੰ ਇੰਦਰਜੀਤ ਬੈਂਸ ਮਿਲਿਆ ਹੈ ਨਾ ਅਤੇ ਉਹ ਸੁਪਰ ਟੋਨ ਮੈਲੋਡੀ ਸੀ ਅਤੇ ਉਹ ਗਾਹਾਂ ਤੋਂ ਗਾਹਾਂ ਕਿਸੇ ਦਾ ਫਰੈਂਡ ਸੀਗਾ ਮੁੰਡੇ ਕਬੱਡੀ ਵਾਲੇ ਅਤੇ ਉਹਨਾਂ ਨੂੰ ਉਹਨੂੰ ਸੁਣਾਈ ਕਹਿੰਦਾ ਵੀ ਹਾਂ ਠੀਕ ਹੈ ਯਾਰ ਵੀ ਮੈਂ ਕਰਦਾ ਐਲਬਮ ਹੈ ਨਾ ਅਤੇ ਸਾਰੀ ਐਲਬਮ ਰਿਕਾਰਡ ਹੋ ਗਈ ਸੰਗਤਾਰ ਦਾ ਮਿਊਜ਼ਿਕ ਸੀਗਾ ਅਤੇ ਲਾਸਟ ਮਿੰਟ 'ਤੇ ਸ਼ਿੰਦੇ ਬਾਈ ਨੂੰ ਨਾ ਗਾਣਾ ਜਿਹੜਾ ਘੁੱਗੀਆਂ ਦਾ ਜੋੜਾ ਉਹ ਬਹੁਤ ਪਸੰਦ ਸੀ ਹੈ ਨਾ ਉਹ ਕਹਿੰਦਾ ਯਾਰ ਜੇ ਇਹ ਮੈਂ ਗਾਣਾ ਮੈਂ ਕਰਾਂ ਇੰਗਲੈਂਡ ਸਟਾਈਲ ਕਿਉਂਕਿ ਬਾਕੀ ਸਾਰੀ ਦੇਸੀ ਸਟਾਈਲ ਸੀਗੀ ਇੰਡੀਆ ਸਟਾਈਲ ਜਿੱਦਾਂ ਹੁੰਦਾ ਮਿਊਜ਼ਿਕ ਉਦੋਂ ਅਤੇ ਸ਼ਿੰਦਾ ਭਾਜੀ ਕਹਿੰਦਾ ਯਾਰ ਕਿਉਂਕਿ ਉਹਦੇ ਵਿੱਚ ਮਨਮੋਹਨ ਵਾਰਸ ਦੀ ਟੇਪ ਰਿਕਾਰਡ ਹੋਈ ਸੀਗੀ ਮਾਈਆ ਹੈ ਨਾ ਅਤੇ ਆਪਣੇ ਗੈਰਾਂ ਨਾਲ ਪਿੰਗਾਂ ਝੂਟਦੀ ਏ ਸੇਮ ਟਾਈਮ ਰਿਕਾਰਡ ਜਿਹੜੀ ਹੋਈ ਗੈਰਾਂ ਨਾਲ ਪਿੰਗਾਂ ਝੂਟਦੀ ਏ ਉਹ 'ਚ ਵੀ ਸਾਰਾ ਰਿਦਮ ਸ਼ਿੰਦੇ ਭਾਜੀ ਦਾ ਢੋਲ ਤਬਲਾ ਸੋ ਹੀ ਕੇਮ ਫਰਮ ਇੰਗਲੈਂਡ ਐਂਡ ਆਬਵੀਅਸਲੀ ਸੋ ਹੀ ਹਰਡ ਘੁੱਗੀਆਂ ਦਾ ਜੋੜਾ ਹੀ ਮੈਂ ਕਰਦਾ ਸੋ ਹੀ reproduced that and sent it it was like proper England style sound right okay I'm feeling that man ਫਿਰ ਇੱਕ ਜਿਹੜੀਆਂ ਢੋਲ ਵੀ ਬੋਲੀਆਂ ਸੀਗੀਆਂ ਸੀ ਉਹ ਵੀ ਉਹ 'ਚ ਪਾਤੀਆਂ ਘੁੱਗੀਆਂ ਦੇ ਜੋੜੇ 'ਚ ਸੋ ਓਕੇ ਦ ਨੈਕਸਟ ਥਿੰਗ ਰਿਲੀਜ਼ ਹੋ ਗਈ ਐਲਬਮ ਐਂਡ ਵਾਓ ਯੂ ਨੋ ਉਦੋਂ ਛੋਟੀਆਂ ਛੋਟੀਆਂ ਪਾਰਟੀਆਂ ਹੁੰਦੀਆਂ ਸੀ ਕਿਤੇ ਬਰਥਡੇ ਪਾਰਟੀ ਐਂਡ ਪਹਿਲੀ ਵਾਰ ਮੈਂ ਗਾਣਾ ਡੀਜੇ 'ਤੇ ਆਪਣਾ ਸੁਣਿਆ ਇਟ ਫੈਲਟ ਵੀਅਰਡ ਯੂ ਨੋ ਇਟਸ ਲਾਈਕ ਓਕੇ ਵਾਓ ਮਾਈ ਮਿਊਜ਼ਿਕ ਇਜ਼ ਲਾਈਕ ਪਲੇਇੰਗ ਐਟ on the DJ, people are dancing ਹੈ ਨਾ ਹੌਲੀ ਹੌਲੀ ਇੱਥੇ ਆ ਗਿਆ ਇੰਗਲੈਂਡ ਚੱਲਣ ਲੱਗ ਗਿਆ and I remember my brother went to India that year he goes ਮੈਂ ਨਵੇਂ ਸ਼ਹਿਰ ਤੋਂ ਲੰਘਿਆ ਨਵੇਂ ਸ਼ਹਿਰ ਦੇ ਅੱਡੇ 'ਤੇ ਜਿਹੜੀਆਂ ਗੱਲਾਂ ਹੁੰਦੀਆਂ ਨਾ ਅਤੇ ਕਹਿੰਦਾ ਯਾਰ ਤੇਰੀ ਟੇਪ ਵੱਜੀ ਉੱਥੇ so he went into the shop he goes ਆ ਟੇਪ ਦਿਖਾਲ so apparently he goes ਜਦੋਂ ਮੈਂ ਟੇਪ ਖੋਲ੍ਹੀ ਉਹਦੇ ਉੱਤੇ ਕਵਰ ਅਮਰ ਸਿੰਘ ਚਮਕੀਲੇ ਦਾ ਸੀਗਾ ਉਹ ਜਿੱਦਾਂ ਇੱਕ ਗਾਣਾ ਨਹੀਂ ਭਰ ਦਿੰਦੇ ਹੁੰਦੇ ਉਹਦੇ ਵਿੱਚ ਮੇਰਾ ਗਾਣਾ ਭਰਿਆ ਉਹਨੇ ਹੈ ਨਾ ਪਰ ਹੀ I was happy ਯਾਰ ਵੀ ਆਪਣੇ ਬੰਦੇ ਦਾ ਗਾਣਾ ਇੰਡੀਆ 'ਚ ਵੀ ਚੱਲਣ ਲੱਗ ਗਿਆ ਬੜੀ ਚੜ੍ਹਾਈ ਆ ਬੜੀ ਚੜ੍ਹਾਈ ਹੈ ਨਾ you know what I mean so that's it man the thing started that's how it started so yeah Indrajit Bans released that and next thing I'm going to England you know ਕਿਉਂਕਿ ਸ਼ਿੰਦਾ ਬਾਈ ਕਹਿੰਦਾ ਜੇ ਤਾਂ ਕਾਕਾ ਸੀਰੀਅਸ ਆ ਤੂੰ ਫਿਰ ਤੂੰ ਇੰਗਲੈਂਡ ਆ ਜਾ you know it was tough you know leaving your family like they don't know I'm going to make it you know pick up your techi and boom went to London man that was early 90s right 90 yeah okay so 93 'ਚ album ਆਈ ਆ
Okay. ਮਤਲਬ 93 ਤੋਂ ਬਾਅਦ ਹੀ ਜਾਣੀ ਕਿ ਮਿਡ ਸਪਟੈਂਬਰ 93 ਚ ਰਿਲੀਜ਼ ਹੋਈ ਸੀ ਲੰਡਨੋਂ ਪਟੋਲਾ ਨੋ ਘੁੱਗੀਆਂ ਦਾ ਜੋੜਾ ਓਕੇ ਲੰਡਨੋਂ ਪਟੋਲਾ ਵਾਸ ਰਿਕਾਰਡਡ ਦੇਅਰ ਇੰਗਲੈਂਡ ਚ ਇੰਗਲੈਂਡ ਚ ਹੈ ਨਾ ਠੀਕ ਹੈ ਜੀ ਅਤੇ ਬਸ 94 ਜੇ ਚ ਉੱਥੇ ਨੂੰ ਚੱਲ ਗਿਆ ਫਿਰ ਮੈਂ ਅਤੇ ਉੱਥੇ ਮੈਨੂੰ ਯਾਦ ਆ ਉੱਥੇ ਇੱਕ ਸ਼ੋਅ ਹੁੰਦਾ ਸੀ ਅਮਰਜੀਤ ਸਿੱਧੂ ਕਰਾਉਂਦਾ ਹੁੰਦਾ ਸੀ ਏਸ਼ੀਅਨ ਮਿਊਜ਼ਿਕ ਪੌਪ ਅਵਾਰਡਸ ਹੈਗਾ ਸੀ ਹੈ ਨਾ ਅਤੇ ਡੋਮ ਹੁੰਦਾ ਸੀ ਬਰਮਿੰਘਮ ਕਲੱਬ ਉਹ ਮਤਲਬ ਇਟ ਵਾਜ਼ ਦ ਬਿਗੇਸਟ ਥਿੰਗ ਉੱਥੇ ਇੰਦਰਜੀਤ ਬੈਂਸ ਨੇ ਕਿਸੇ ਨਾਲ ਗੱਲ ਕਰਕੇ ਇੱਕ ਟਾਈਮ ਲੈ ਲਿਆ ਵੀ ਇੱਕ ਮੁੰਡਾ ਸਾਡਾ ਵੀ ਗਾਣਾ ਵਿੱਚ ਚਾਂਸ ਮਿਲ ਜਾਵੇ ਇਟ ਵਾਜ਼ ਅ ਬਿਗ ਥਿੰਗ ਮੈਨ when I go there I was like a kid in a candy store man you name it everybody from England man like Hira grew up with Janik Premis you know Apache Indian Bali Segu A.S. Kang everybody's there I'm like whoa man ਤਾਂ ਸਾਰੇ ਇਹਨਾਂ ਬੰਦਿਆਂ ਨੂੰ ਦੇਖਦੇ ਹੁੰਦੇ ਸੀ ਇੱਥੇ ਵਿਸਾਖੀ ਨਾਈਟ ਤੇ ਹੈ ਨਾ ਵੀ ਯਾਰ ਆ ਤਾਂ ਸਾਰੇ ਇੱਥੇ ਆ you're on stage with these guys now and I you know I had a chance to perform one song ਤੇ ਸਾਡਾ ਬੈਂਡ ਵੀ ਹੈ ਨਹੀਂ ਸੀਗਾ ਹੈ ਨਾ ਸ਼ਿੰਦਾ ਭਾਜੀ ਅੰਬੀ ਢੋਲ ਤੇ ਇੱਕ ਮੁੰਡਾ ਹੋਰ ਸੀ ਜੋਗਰ ਔਨ ਦ ਬੇਸ 4-5 ਜਾਣੇ ਸੀ ਬਸ ਸੇਮ ਥਿੰਗ ਹਰ ਰੈਡ ਬੈਗੀ ਜੀਨਸ ਔਨ ਯੂ ਨੋ ਦਿਸ ਫੰਕੀ ਸ਼ਰਟ ਅੱਜ ਕੱਲ੍ਹ ਜਿਹੜੇ ਵਰਸਾਚੀ ਵਾਲੇ ਬਣਾਉਂਦੇ ਆ ਉੱਦਾਂ ਦੀਆਂ ਸ਼ਰਟਾਂ ਤੁਸੀਂ ਹੋ it wasn't Versace but it was something like that you know they hair up to you know like high how do you keep it that high was it a mousse or a gel no it was a hairspray lot of hairspray ਠੀਕ ਹੈ ਇੱਕ ਬੋਤਲ ਖਤਮ ਕਰ ਦਿੰਦੇ ਸੀ you know what I mean trust me when I used to wash it at least it's that kind of bottle that you're cutting yeah okay went on stage right so same thing like you said when you saw me first time so there's like ek hi gauga right yeah the people like oh, whatever you know went on sang Ghuggiyan da joda obviously that was released and people like jamming it yeah man dancing away and I'm about to walk off the stage they're like no one more one more I'm like whoa that's just shocking right you don't like England wale bande okay London Patola wasn't even released it wasn't even recorded ਅੱਛਾ ਜੀ ਉੱਥੇ ਉਹੀ ਗਾਤਾ ਉਹ ਤਾਂ ਕਿਹੜਾ ਚੋਰੀ ਹੋਣ ਦਾ ਖਤਰਾ ਹੁੰਦਾ ਸੀ ਹੈ ਨਾ and trust me man Apache Indian and Bali Segu actually came up to me he goes kid keep it up you're going to be big one day you know like okay that's a big thing for me man you know ਬੰਦੇ ਨੂੰ ਬੂਸਟ ਅਪ ਹੋ ਜਾਂਦਾ ਨੈਕਸਟ ਥਿੰਗ ਦੂਸਰੇ ਦਿਨ ਅੰਬੀ ਜਿਹੜਾ ਮੁੰਡਾ ਢੋਲ ਪਲੇਅਰ ਸੀਗਾ ਉਹਨੂੰ ਫੋਨ ਆਉਣ ਲੱਗ ਗਏ ਵੀ ਯਾਰ ਅਸੀਂ ਮੁੰਡਾ ਕੌਣ ਸੀ ਮੁੰਡਾ ਕੌਣ ਸੀ ਸ਼ੋਅ ਬੁੱਕ ਕਰਨਾ ਵਿਆਹ ਦਾ ਪ੍ਰੋਗਰਾਮ ਹੈ ਸਾਡਾ ਦੱਸੇ ਮੈਨ there was no plan to stay there I was supposed to record my album and come back and guess what boom things started before even starting folk and funky the recording ਕਰਨ ਤੋਂ ਪਹਿਲਾਂ I'm doing weddings so you're there just to go record and had a return day back but everything got on hold because you're getting show bookings that's it and obviously that's what I wanted to do man you know we perform hi karna si at the end because BC's da eh ja mahol hai nahi na koi opportunity sigi right and next thing you know I'm like I'm be the toll player becoming a manager and a toll player you know what I mean all in one hai na te pass asi ਵਿਆਹ ਦੇ ਪ੍ਰਸ਼ਿੰਦਾ ਭਾਜੀ on the keyboard you know and a couple of ਢੋਲਕੀ ਵਾਲੇ ਮੁੰਡੇ drums and that's it it's Jazzy B and the boys in England now man you know nobody can forget Ambi either because you use him in the last lines of cooking or London Patola Ambi kanda galan right there's so the Peter is Peter Verdi is that who you're talking about okay so you met him obviously around that time as well ਉਹ ਵੀ same time ਹੀ ਜਦੋਂ ਮੈਂ ਉੱਥੇ ਗਿਆ ਉਹਦੇ ਕੋਲ ਇੱਕ ਜੀਪ ਹੁੰਦੀ ਸੀਗੀ ਠੀਕ ਹੈ ਜੀ ਆਪਣੇ orange ਰੰਗ ਦੀ ਹੈ ਨਾ ਉਹਦੇ ਪਿੱਛੇ ਕੀ ਕੁਛ ਲਾਈਨ ਲਿਖੀ ਹੁੰਦੇ ਸੀ ਪਤਾ ਨਹੀਂ ਮੈਂ ਮੰਮੀ ਅੱਜ ਘਰ ਨਹੀਂ ਜਾਣਾ ਇੱਦਾਂ ਡੇਰੇ ਜਾਣਾ ਪਤਾ ਨਹੀਂ ਕਿੱਥੇ ਇੱਦਾਂ ਕੁਛ ਲਿਖਿਆ ਸੀਗਾ and I'm like okay and then the next minute I'm reading pulling up on Sohord ਮੈਂ ਹੋਰ ਗੱਡੀ ਸੀਗਾ ਤੇ I see ਸਰਦਾਰ with you know ਨੀਲੀ ਪੱਗ ਬੰਨੀਆਂ ਮੁੱਛਾਂ ਐਨ ਪੂਰਾ ਬੜਾ ਛੱਡਿਆ ਹੈ ਨਾ ਉਦਣ ਜਮਲਾ ਜੀ ਦੀ ਵਰਸੀ ਹੁੰਦੀ ਆ ਉੱਥੇ ਬਰਮਿੰਘਮ ਦੇ ਵਿੱਚ and I'm going there I didn't know he was going to the same place and next minute we just started talking ਹੈ ਨਾ ਤੇ ਮੈਂ ਕਿਹਾ ਖਾਲਸਾ ਜੀ ਕਿੱਦਾਂ ਹੈ ਨਾ ਤੇ ਇੱਦਾਂ ਗੱਲ ਪਹਿਲਾਂ ਤਾਂ ਜਦੋਂ ਸਰਦਾਰ ਬੰਦਾ ਦੇਖਦਾ ਖੁਸ਼ੀ ਹੁੰਦੀ ਹੈ ਨਾ ਦੱਸ we just started talking and boom ਹੁਣ ਦੇਖ ਲਾ ਇੰਨੇ ਸਾਲ ਹੋ ਗਏ ਨੇ ਯਾਰੀ ਪੁਰਾਣੀ ਯਾਰੀ ਆ ਹੈ ਨਾ ਤੇ we became friends and ਉਹਨੇ ਵੀ ਬਹੁਤ ਮਿਹਨਤ ਕੀਤੀ ਹੈ ਨਾ ਸੋ ਮਤਲਬ ਹੈਂਡਸਵਰਥ ਉੱਠ ਕੇ ਜਿਹਨੂੰ ਆਪਾਂ ਹੁੱਡ ਕਹਿ ਦਈਏ ਜਿੱਦਾਂ ਸਰੀ ਆ ਹੁੱਡ ਆ ਉਹ ਹੈਂਡਸਵਰਥ ਬਰਮਿੰਘਮ ਦਾ ਉਹ ਏਰੀਆ ਹੈ ਨਾ ਜਿੱਦਾਂ ਹੁੱਡ ਆ ਅਤੇ ਉੱਥੋਂ ਉੱਠ ਕੇ ਅੱਜ ਲੰਡਨ ਦੇ ਵਿੱਚ ਯੂ ਨੋ
ਆਪਣੇ ਪ੍ਰਾਈਮ ਮਿਨਿਸਟਰ ਦੇ ਨਾਲ ਦਾ ਘਰ ਆ ਸੋ ਵੀ ਵਰਕਡ ਹਾਰਡ ਮੈਨ that's how you got to do it Yeah. ਬਹੁਤ ਇੰਸਪਾਇਰ ਹੁੰਦਾ ਬੰਦਾ ਇੱਦਾਂ ਦੀਆਂ ਚੀਜ਼ਾਂ ਦੇਖ ਕੇ No, that's good. So you had good people Yeah, good around people, you man, from the yeah. get-go in England as well. Yeah, definitely, man. ਉਹੀ ਮੈਂ ਜਿੱਦਾਂ ਕਹਿ ਕੇ ਹਟਿਆ ਵੀ ਜਿੱਥੇ ਵੀ ਗਏ ਆ ਕੁਦਰਤੀ ਗੱਲ ਆ ਹਾਂਜੀ। ਉੱਦਾਂ ਦੇ ਸੱਜਣ ਮਿੱਤਰ ਮਿਲੇ ਨੇ ਨਾਲ ਫਿਰ ਉਹ ਬਸ ਵੀ ਹੁਣ ਹੱਡੀਆਂ ਹੀ ਨਾਲ ਜਾਣਗੀਆਂ Yeah. ਹੈਨਾ ਦੱਸ So then you get to India and I remember ਜਿਹੜੀ ਲੰਡਨ ਨੂੰ ਪਟੋਲਾ ਦੀ ਵੀਡੀਓ ਆ ਹਾਂਜੀ ਉਹਦੇ ਵਿੱਚ ਵੀ ਝਲਕੀਆਂ ਨੇ ਅਖਾੜੇ ਦੀਆਂ ਹਾਂਜੀ ਐਂਡ ਜੇ ਮੈਂ ਗਲਤ ਨਾ ਹੋਵਾਂ ਇਹ ਸ਼ੌਂਕੀ ਮੇਲਾ ਸ਼ੌਂਕੀ ਸੀਗਾ ਮੇਲਾ ਤੇ ਉੱਥੇ ਕੱਟ I don't know it looks like maybe ਲੱਖਾਂ ਦਾ ਸੀਗਾ that's what it looks like in the video ਪਤਾ ਹੀ ਨਹੀਂ ਮਤਲਬ ਇੰਨੀ ਦੁਨੀਆ ਜਿੱਥੇ ਤੱਕ ਨਿਗਾਹ ਜਾਂਦੀ ਸੀ it was like just people ਹਾਂਜੀ yeah so that must have been the biggest stage it was. audience wise It was. and that was probably another kind of approval like hey you know what yeah I'm in this yeah it was man because I remember ਉਦਣ ਨਾ ਸਾਡੇ 3 ਮੇਲੇ ਸੀਗੇ ਜਦੋਂ ਕਿਹੜਾ ਪੈਸੇ ਪੂਸੇ ਥੋੜ੍ਹਾ ਦਿੰਦਾ ਸੀ ਕੋਈ ਉੱਦੇ ਜਾਣਾ ਵੀ ਜਦੋਂ ਮੌਕਾ ਆਵੇ that was like ਜਦੋਂ ਮਾਊਥ ਪਬਲਿਸਿਟੀ ਉਦੋਂ ਕਿਹੜਾ ਕੋਈ ਇੰਟਰਨੈਟ ਸੀ ਜਾਂ ਕੁਛ ਸੀਗਾ ਉਦੋਂ ਤਾਂ ਇਹ ਆ ਵੀ ਲੋਕਾਂ ਦੇ ਵਿੱਚ ਦੂਸਰੇ ਦਿਨ ਪਿੰਡ 'ਚ ਗੱਲਾਂ ਹੋਣੀਆਂ ਫਿਰ ਹੈ ਨਾ ਅਤੇ ਆਈ ਰਿਮੈਂਬਰ ਸ਼ੌਂਕੀ ਮੇਲਾ ਫਿਰ ਸੇਮ ਥਿੰਗ ਅਗੇਨ ਸ਼ਿੰਦਾ ਭਾਜੀ ਔਨ ਕੀਬੋਰਡ ਜੌਲੀ ਉਹਦੀ ਡੈਥ ਹੋ ਗਈ ਕਾਕੂ ਢੋਲ ਪਲੇਅਰ ਬਹੁਤ ਮਸ਼ਹੂਰ ਹੋਇਆ ਆਪਣੇ ਜਲੰਧਰ ਤੋਂ ਉਹ ਢੋਲ 'ਤੇ ਇੱਕ ਮੁੰਡਾ ਢੋਲਕੀ ਅਤੇ ਮੇਰਾ ਬ੍ਰਦਰ ਨਾਲ ਸੀਗਾ ਗੁਰਦੇਵ ਚਮਕੀਲਾ ਕਹਿੰਦਾ ਯਾਰ ਆਪਣੇ ਬੰਦੇ ਘੱਟ ਆ ਹੈ ਨਾ ਬੰਦੇ ਹੋਰ ਚਾਹੀਦੇ ਆ ਹੈ ਨਾ ਕਹਿੰਦਾ ਮੈਂ ਪੱਠਾ ਫੜ ਕੇ ਲੈਣਾ ਕੋਈ ਹੈ ਨਾ ਸੋ ਆਈ ਡੋਨਟ ਨੋ ਹੀ ਜਸਟ ਗ੍ਰੈਬ ਸਮ ਗਾਏ ਤਬਲਾ ਗਾਏ ਰਾਈਟ ਤਬਲੇ ਵਾਲਾ ਕੋਈ ਫੜ ਲਿਆ ਹੈ ਨਾ ਅਤੇ ਜਦੋਂ ਅਸੀਂ ਸ਼ੁਰੂ ਕਰਨ ਲੱਗੇ ਅਸੀਂ ਸਟੇਜ 'ਤੇ ਅਨਾਊਂਸ ਹੋ ਗਿਆ ਹੈ ਨਾ ਅਤੇ ਅਸੀਂ ਐਂਟਰੀ ਵੀ ਇੱਦਾਂ ਕੀਤੀ ਨਾ ਬਾਕੀ ਸਾਰੇ ਪਿੱਛੇ ਆਉਂਦੇ ਸੀ ਮੈਨੂੰ ਕਿਹੜਾ ਕੋਈ ਜਾਣਦਾ ਸੀ and we did opposite we went through the crowd obviously the way I look and India was like whoa the whole mela it just turned around looking at me like whatever went on stage ਗੁਰਦੇਵ ਮੇਰੇ ਕੰਨ 'ਚ ਆ ਕਹਿੰਦਾ ਉਹ ਸਾਲਾ ਤਬਲੇ ਵਾਲਾ ਨਹੀਂ ਲੱਭਦਾ ਆਗੋਜ਼ ਕਿੱਥੇ ਕਹਿੰਦਾ ਤਬਲਾ ਉਹਦਾ ਤੂਤ ਦੀ ਛਾਵੇਂ ਪਿਆ ਆਪ ਪਤਾ ਨਹੀਂ ਕਿੱਥੇ ਆ many finally found him he probably just went to smoke whatever right ਤੇ ਚਲੋ ਜੀ ਆਸ਼ਾ ਸ਼ਰਮਾ that's why I still respect her so much man ਕਿਉਂਕਿ ਜਦੋਂ MC ਹੁੰਦਾ ਉਹ ਜਦੋਂ ਬੰਦੇ ਦੀ ਭੂਮਿਕਾ ਬਣਦਾ ਤਾਂ ਮੈਂ ਉਹਨੂੰ ਇੱਥੇ ਇੱਕ ਵਾਰੀ ਆਲਰੇਡੀ ਮਿਲ ਚੁੱਕਾ ਸੀ ਜੀ ਕੈਨੇਡਾ she used to call me Canadian Monarch right when she heard me right so obviously when she introduced me like ਇੰਨੀ ਭੂਮਿਕਾ ਬਣਦੀ ਵੀ ਲੋਕਾਂ ਦਾ ਧਿਆਨ ਖਿੱਚ ਲਿਆ ਵੀ ਪਤਾ ਨਹੀਂ ਮੁੰਡਾ ਕੌਣ ਆ ਹੈ ਨਾ I went on stage obviously sang ਘੁੱਗੀਆਂ ਦਾ ਜੋੜਾ ਲੰਡਨ ਪਟੋਲਾ people just dancing man and in India they don't dance man ਹੈ ਨਾ and it was just like 2-3 ਗਾਣਿਆਂ ਦਾ ਸੀਗਾ ਫਿਰ ਉਹੀ ਵੀ ਹੋਰ ਪਰ ਚਲੋ ਜਿੰਨਾ ਵੀ ਟਾਈਮ ਮਿਲਿਆ ਨੈਕਸਟ ਡੇ ਸਾਰੇ ਨਿਊਜ਼ਪੇਪਰਾਂ 'ਚ ਅਖਬਾਰਾਂ 'ਚ ਮੇਰੀ ਫੋਟੋ ਸੀ ਅਤੇ ਗੱਲਾਂ ਹੁੰਦੀਆਂ ਸੀ ਵੀ ਮੁੰਡਾ ਸੀ ਯਾਰ ਉੱਥੋਂ ਆਇਆ ਅਤੇ ਦੇਖਣ ਨੂੰ ਇੱਦਾਂ ਹੀ ਹੈ ਨਾ ਵੀ ਪਤਾ ਨਹੀਂ ਕੀ ਸੀ ਪਰ ਬਹੁਤ ਵਧੀਆ ਗਾਇਆ ਦੱਸ it man I'm plastered all over India all the newspaper ਦੱਸ it man things started rolling that's the line in the song ਵੀ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ So Rano was there too? Rano Maan, yeah. She ਉਦੋਂ ਇੰਡੀਆ 'ਚ ਪਰਫੋਰਮ ਕਰਦੀ ਹੁੰਦੀ ਸੀ ਹਨਾ At that point she's done videos with Bindra Kia and few other artists she's as well. A lot of videos. She was in a couple of my videos as well. Obviously she rocked it on stage as well. ਤੇ ਮਤਲਬ ਦੂਸਰੇ ਦਿਨ ਫਿਰ ਅਸੀਂ ਮੰਡਾਲੀ ਮੇਲਾ ਕੀਤਾ ਫਿਰ ਅਸੀਂ ਇੱਕ ਮੈਨੂੰ ਹੁਣੇ ਬੰਦਾ ਪਿੱਛੇ ਮਿਲਿਆ ਕਿਸਾਨ ਮੋਰਚੇ 'ਤੇ ਹੀ ਇਜ਼ ਵਨ ਆਫ ਦਾ ਮਤਲਬ ਕਮੇਟੀ ਦਾ ਪ੍ਰਧਾਨ ਆ ਰਾਏ ਸਾਹਿਬ ਉਹਨੇ ਮੈਨੂੰ ਗੱਲ ਸੁਣਾਈ ਮੈਨੂੰ ਮੇਲਾ ਯਾਦ ਆ ਸੁਖਵਿੰਦਰ ਪੰਛੀ ਦਾ ਪ੍ਰੋਗਰਾਮ ਚੱਲ ਰਿਹਾ ਸੀ ਬਾਈ ਦਾ ਅਤੇ ਫਿਰ ਉਹੀ ਹੋਇਆ ਮੌਕਾ ਲੈਣਾ ਕਬੱਡੀ ਟੂਰਨਾਮੈਂਟ ਸੀ ਉਹ ਕਿਹੜਾ ਕੋਈ ਜਾਣਦਾ ਉਹੀ ਫਿਰ ਮੈਨੂੰ ਕਹਿੰਦਾ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਯਾਰ ਤੂੰ ਆਇਆ ਸੀ ਅਸੀਂ ਤੈਨੂੰ ਟਾਈਮ ਨਹੀਂ ਦਿੰਦੇ ਸੀਗੇ ਉਦਣ ਹੈ ਨਾ ਅਤੇ ਕਹਿੰਦਾ ਅੱਜ ਤੇਰੇ ਕੋਲੋਂ ਅਸੀਂ ਟਾਈਮ ਮੰਗਦੇ ਹਾਂ ਹੈ ਨਾ ਪਰ ਥਿੰਗਸ ਲਾਈਕ ਦੈਟ ਯੂ ਡੋਂਟ ਫੋਰਗੇਟ ਹੈ ਨਾ ਵਨ ਔਨ ਸਟੇਜ ਬੂਮ ਡਨ ਪੀਪਲ ਆਰ ਲੁਕਿੰਗ ਅਪ ਵਟਐਵਰ ਨੈਕਸਟ ਸਟਾਪ ਕਿਲ੍ਹਾ ਰਾਏਪੁਰ ਇੱਕ ਦਿਨ 'ਚ 3 ਮੇਲੇ 2 ਲਾ ਲਏ ਆਲਰੇਡੀ ਹੈ ਨਾ ਗੁਰਦੇਵ ਮੇਰਾ ਬ੍ਰਦਰ ਨਾਲ ਸੀਗਾ ਅਤੇ ਆਪਣੇ ਇੰਦਰਜੀਤ ਬੈਂਸ ਗੱਡੀ ਵੀ ਆਪ ਹੀ ਚਲਾਉਣਾ ਕਿਹੜਾ ਹੈ ਨਾ ਡਰਾਈਵਰ ਆਪ ਹੀ ਆਪਣੇ ਹੁੰਦੀ ਸੀ ਫੀਟ ਹੈ ਨਾ ਅਤੇ ਉਹ ਭਰਾਵਾ ਗੁਰਦੇਵ ਕਹਿੰਦਾ ਖਾਣ ਨੂੰ ਤਾਂ ਸਾਲਿਆਂ ਕੋਲ ਖਾ ਦੇ 2 ਮੇਲੇ ਲਾ ਰਿਹਾ ਸੀ ਮਸ਼ੀਨ ਥੜੋਂ ਆ ਠੀਕ ਉਹ ਟਾਈਮ ਹੈ ਨਹੀਂ ਗਾ ਉੱਥੇ ਪਹੁੰਚਣਾ ਪੈਣਾ ਕਿ ਦੂਰ ਬਹੁਤ ਆ ਰਾਈਟ ਉਹ ਕਹਿੰਦਾ ਕੇਲੇ ਲੈ ਲਓ ਕੇਲੇ ਖਾਓ ਸੋ ਆਈ ਰਿਮੈਂਬਰ that ਗੁਰਦੇਵ got mad at him he pulled them over he goes no ਇੱਥੇ ਖਾਓ and we ate at the redi boom went to the thing and I remember Kuldeep Manak was there and Ustad ji was there
performing. Yeah. Right, they were performing there, and I got to there watch him perform, and then I go on next, man. It was a beautiful thing, man. And ਉੱਥੇ ਰਾਤ ਨੂੰ ਮੇਲਾ ਹੁੰਦਾ, ਉਹ ਫਿਰ 12-1 ਵਜੇ ਤੱਕ ਚੱਲਦਾ ਹੈ ਨਾ, ਤੇ yeah, that's it, man. So was that your first ever meeting with Ustad Kuldeep Manak, or was that ਨਹੀਂ first time as an artist, I guess? ਨਹੀਂ, ਉਦੋਂ ਤਾਂ ਮੈਂ ਮਤਲਬ ਮਿਲਿਆ ਹੀ ਨਹੀਂ ਹੋਇਆ, ਅੱਛਾ ਜੀ। ਹੈ ਨਾ, ਕਿ ਇੱਥੇ ਚਲੋ ਫੋਨ 'ਤੇ ਤਾਂ ਗੱਲ ਹੋਈ ਆ, ਉਦੋਂ ਮਿਲ ਨਹੀਂ ਹੋਇਆ, ਕਿਉਂਕਿ ਓਬਵੀਅਸਲੀ ਉਹ ਜਦੋਂ ਪੀਕ ਟਾਈਮ ਸੀ ਉਹਨੇ ਉਦੋਂ ਪਰਫੋਰਮ ਕਰਨਾ ਸੀ, ਹੈ ਨਾ, 9 ਵਜੇ। ਆਪਣੀ ਵਾਰੀ ਤਾਂ ਫਿਰ 12-1 ਵਜੇ ਆਉਣੀ ਸੀ ਰਾਤ ਨੂੰ, ਹੈ ਨਾ। ਸੋ ਪਰ I saw him from far, man. Like, yeah, man, you're just like, wow, that's the guy, that's the person I idolized all my life. And I met him later on at the house, whatever. But ਉੱਥੇ ਕਿੱਥੇ, ਉੱਥੇ ਤਾਂ ਰਸ਼ ਹੀ ਇੰਨਾ ਹੁੰਦਾ, ਹੈ ਨਾ। ਪਰ it was just like one of those moments. It's like ਹੁਣ ਵੀ ਜੇ ਮੈਂ ਅੱਖਾਂ ਬੰਦ ਕਰਦਾ ਤਾਂ ਉਹ ਮੈਨੂੰ ਦੱਸਦੀ ਆ ਤਸਵੀਰ ਪੂਰੀ। You grew a very close relationship, like almost like a father-son relationship with Manak Sahab. Tell us about that. Yeah, man, definitely. ਜਿੱਦਾਂ ਮੈਂ ਕਿਹਾ ਵੀ 4 ਸਾਲ ਦਾ ਸੀਗਾ, ਮੇਰਾ ਚਾਚਾ ਅਜੀਤ ਸਿੰਘ ਬੈਂਸ ਹੁਣ ਇਸ ਦੁਨੀਆ 'ਚ ਨਹੀਂ ਰਿਹਾ, ਪਰ ਮੈਂ ਉਹਦੇ ਮੋਢੇ ਨਹੀਂ ਭੁੱਲ ਸਕਦਾ, ਕਿਉਂਕਿ ਉਹਨਾਂ ਨੇ ਮੈਨੂੰ ਮਾਨਕ ਸਾਹਿਬ ਦਿਖਾਇਆ ਪਹਿਲੀ ਵਾਰ। ਸਾਡੇ ਪਿੰਡ ਖਾੜਾ ਲੱਗਾ ਸੀਗਾ, ਅਤੇ I still remember ਕਾਲਾ ਕੁੜਤਾ, ਕਾਲਾ ਚਾਦਰਾ, ਕਾਲੀ ਤੁਰਲੇ ਵਾਲੀ ਪੱਗ, ਐਨ ਪੂਰੀ ਜਵਾਨੀ ਨਹੀਂ ਉਦੋਂ ਐ ਪੂਰਾ ਮੁਸ਼ਤਾ, ਅਤੇ ਨਾਲ ਗਾਉਣ ਵਾਲੀ ਆਪਣੇ ਸੀਗੀ ਅਮਰਜੋਤ, ਜਿਹੜੀ ਅਮਰ ਸਿੰਘ ਚਮਕੀਲਾ ਨਾਲ ਬਾਅਦ 'ਚ ਆਈ ਆ। ਮਤਲਬ obviously she was young, man. I still remember ਵੀ ਜਦੋਂ ਉਸਤਾਦ ਜੀ ਗਾਉਂਦੇ ਸੀ, ਦਬਕਾ ਮਾਰਦੇ ਸੀ, she would get scared. That's how he used to perform. And ਅੱਜ ਮਤਲਬ it was just a beautiful thing, man. ਅਤੇ ਉਸ ਬੰਦੇ ਨੂੰ ਤੁਸੀਂ ਸਾਰੀ ਉਮਰ ਆਈਡਲਾਈਜ਼ ਕੀਤਾ, ਅਤੇ ਜਦੋਂ ਮਿਲੇ ਆ, ਉਹ ਵੀ ਸ਼ਿੰਦਾ ਭਾਜੀ ਕਰਕੇ ਮਿਲੇ ਆ, ਕਿਉਂਕਿ ਸ਼ਿੰਦਾ ਭਾਜੀ ਦੇ ਜਿਹੜੇ ਬ੍ਰਦਰ ਸੀ ਮੋਹਨ ਸਿੰਘ ਨਿਮਾਣਾ, ਉਹਨਾਂ ਦੇ ਬਹੁਤ ਕਲੋਜ਼ ਸੀ, ਅਤੇ ਉਹਨਾਂ ਨੇ ਇਕੱਠਿਆਂ ਨੇ ਵੀ ਗਾਣਾ ਗਾਇਆ ਸੀਗਾ ਬੈਕ ਇਨ ਦ ਡੇਜ਼। ਜਦੋਂ ਇੰਗਲੈਂਡ ਆਉਂਦੇ ਵੀ ਹੁੰਦੇ ਸੀ ਉਸਤਾਦ ਜੀ, ਇਹਨਾਂ ਦੇ ਕੋਲ ਹੀ ਰਹਿਣਾ। ਅਤੇ ਫਿਰ ਸ਼ਿੰਦੇ ਭਾਜੀ ਕਹਿੰਦਾ ਕੋਈ ਗੱਲ ਨਹੀਂ, ਆਪਾਂ ਮਿਲਾਂਗੇ ਤੇਰੇ ਉਸਤਾਦ ਨੂੰ। ਅਤੇ ਜਦੋਂ ਢੋਲ ਬੀਟ 2 ਅਸੀਂ ਕੀਤੀ ਐਲਬਮ ਸ਼ਿੰਦੇ ਭਾਜੀ ਦੀ ਸੀ, ਉਹ 'ਚ ਦੁੱਲਾ ਭੱਟੀ ਜਿਹੜਾ ਗਾਣਾ ਸੀ। ਕੈਨ ਯੂ ਇਮੈਜਿਨ 4 ਸਾਲ ਦਾ ਜਸਵਿੰਦਰ ਸਾਰੀ ਉਮਰ ਦੇਖੀ ਗਿਆ, ਅਤੇ ਇੱਕ ਦਿਨ ਆਇਆ, ਆਪਾਂ ਉਹਨਾਂ ਦੇ ਘਰੇ ਗਏ ਉਸਤਾਦ ਜੀ ਦੇ, and as soon as he walked in, I just like touched his feet, man. He just gave me a thapda. Next minute we're in the studio on the mic with the legend, man, with my idol. He's telling me how to sing. ਬਰਕਾ ਸੀ ਮੇਰੇ ਕੋਲ ਫੋਟੋ ਹੱਲੇ ਵੀ, ਬਰਕਾ ਫੜਿਆ ਦੁੱਲਾ ਭੱਟੀ ਵਾਲਾ, ਹੈ ਨਾ, ਇੱਦਾਂ ਨਹੀਂ, ਇੱਦਾਂ ਗਾ। It's just like, wow, am I dreaming? Kind of like pinching myself. So he picked the song saying, this is what we're going to sing? No, Shinda Bhaji picked the song, ਹੈ ਨਾ, ਉਹ ਕਿ ਆਹ ਕਰਨਾ ਗਾਣਾ, ਉਹ ਸਾਨੂੰ ਗਾਣਾ ਬਹੁਤ ਪਸੰਦ ਸੀਗਾ ਦੁੱਲਾ ਭੱਟੀ, ਕਿਉਂਕਿ ਜੋਸ਼ ਵਾਲੀ ਗੱਲ ਹੈ ਨਾ। ਦੱਸੇ ਮੈਨ, ਉਹ ਤੋਂ ਬਾਅਦ ਤਾਂ ਫਿਰ ਮਤਲਬ ਇਹੋ ਜਿਹੀ ਰਿਲੇਸ਼ਨ ਹੋ ਗਈ, ਲਾਈਕ ਮਹਾਰਾਜਾ's album, it doesn't matter how many albums I've done or I will do, that's always going to be a masterpiece for me. Because ਅਸੀਂ ਜਦੋਂ ਰਿਕਾਰਡ ਕਰਦੇ ਸੀਗੇ ਮਹਾਰਾਜਾ's album ਨਾ, ਆਪਣੇ ਜੋਆਏ ਅਤਲ ਦਾ ਸਟੂਡੀਓ ਆ, ਅਤੇ ਜੋਆਏ ਅਤਲ ਦੇ ਜਿਹੜਾ ਡੈਡ ਆ, ਉਹ ਉਸਤਾਦ ਜੀ ਦੀ ਜਵਾਨੀ ਵੇਲੇ ਰਿਕਾਰਡਿੰਗ ਕਰਦੇ ਰਹੇ ਆ, ਹੈ ਨਾ। ਅਤੇ ਇੱਕ ਦਿਨ ਅਸੀਂ ਇੱਦਾਂ ਬੈਠੇ, ਅਤੇ ਉਹਦਾ ਡੈਡ ਆਇਆ ਮੇਰੇ ਕੋਲ, ਕਹਿੰਦਾ ਜੈਜ਼ੀ ਪਤਾ ਨਹੀਂ ਵੀ ਤੇਰੇ ਨਾਲ ਕੀ ਰਿਸ਼ਤਾ, ਹੈ ਨਾ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਇਹ ਬੰਦਾ 15 ਮਿੰਟ ਤੋਂ ਵੱਧ ਸਟੂਡੀਓ ਨਹੀਂ ਰਹਿੰਦਾ ਹੁੰਦਾ ਸੀ ਜਵਾਨੀ ਵੇਲੇ 'ਚ, ਹੈਂ। ਕਹਿੰਦਾ ਇਸ ਉਮਰ 'ਚ ਤੇਰੇ ਨਾਲ 7-7 ਘੰਟੇ ਇੱਥੇ ਰਹਿ ਰਿਹਾ, ਗਾ ਰਿਹਾ, ਕਹਿੰਦਾ ਵੀ ਕੁਦਰਤੀ ਤੇਰੇ ਹਿੱਸੇ ਆਇਆ। So I'm blessed, I'm lucky that I got to spend that last time with them, got to record with them, got to hear his stories, ਹੈ ਨਾ। ਜਦੋਂ ਘਰੇ ਵੀ ਜਾਣਾ ਹੁੰਦਾ ਨਾ, ਕੁਦਰਤੀ ਗੱਲ ਹੈ, ਮੇਰੀ ਆਦਤ ਹੈ ਵੀ ਪਹਿਲਾਂ ਇੱਥੇ ਬੈਲ ਮਾਰਨੀ ਹੈ ਨਾ। ਉਹ ਕਹਿੰਦਾ ਕੀ ਟੀ ਲਾਉਂਦਾ ਨਹੀਂ ਨਾ, ਦਰਵਾਜ਼ੇ 'ਚ ਲੱਤ ਮਾਰ ਕੇ ਆਇਆ ਕਰ, ਪਤਾ ਲੱਗੇ ਵੀ ਵੱਡਾ ਮੁੰਡਾ ਆਇਆ। And even now we go there, we still sit on his bed. ਹਮੇਸ਼ਾ ਉਹਨਾਂ ਦੇ ਬੈੱਡ 'ਤੇ ਹੀ ਬਹਿੰਦੇ ਹੁੰਦੇ ਸੀ, ਉਹਨੇ ਪਏ ਹੋਣਾ, ਫਿਰ ਲੱਤਾਂ ਘੁੱਟਣੀਆਂ, ਉਹ ਕਹਿੰਦਾ ਨਾ ਕਰ। ਮੈਂ ਕਿਹਾ ਕਿਉਂ, ਮੌਕਾ ਮਸੀ ਦਾ ਮਿਲਿਆ। We miss that, me and you, we still sit on the same bed, but he's not there, but we could still feel, man, he's around. ਥਾਪੜਾ ਹਲੇ ਨਾਲ ਹੀ ਆ, spirits there. He's lucky, man, blessed. He must have seen something in you, because like I always hear stories from 3K ਵਾਲੀ ਦੀ interview ਦੇਖੀ ਵੀ, he was a stubborn guy, right? Stubborn guy, ਤੇ ਕਹਿੰਦਾ ਵੀ 3K ਵਾਲਾ ਕਹਿੰਦਾ ਵੀ ਕਿਹੜਾ ਗਾਣਾ ਦੇਤਾ ਛਿੰਦੇ ਨੂੰ, ਤੇ Manak found out about it after, and he was choked. He's like, I think 2-3 ਸਾਲ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ, ਬੋਲੇ ਨਹੀਂ। ਹਾਂ ਬਿਲਕੁਲ, ਉਹ ਇੱਦਾਂ ਸੀ ਉਹਨਾਂ ਦੇ, ਜਿੱਦਾਂ ਵੀ ਕੁਦਰਤੀ ਉਹ ਮੈਂ ਗੱਲ ਤਾਂ ਕਰਦਾ ਵੀ ਪਤਾ ਨਹੀਂ ਕੀ ਸੀ, ਕੁਛ ਰਿਸ਼ਤਾ ਇੱਦਾਂ ਦਾ ਸੀਗਾ, ਮਤਲਬ ਫਿਰ ਤਾਂ ਬਹੁਤ ਮਿਸ ਕਰਦੇ ਉਹਨਾਂ ਨੂੰ, ਹੈ ਨਾ, ਬਹੁਤ।
Yeah. No, Manak was a guy definitely because Chache Mame hona di reela hegiyan ne. I think Yeah. 77 he did a concert here and Yeah. and on the set, and I'm just like Yeah. I can't think of any other Punjabi guy that did a concert here that early. Yeah, You know? definitely. I mean, people obviously know I'm crazy about Ustad ji, and they sent me pictures. Somebody actually I posted too. He is suited and booted in UK, like proper, man. Back in the day, I'm like, yeah, man, Yeah. that's what I'm talking about. You know, the whole style thing, you know. Yeah. Yeah. So with the whole COVID and everything, obviously can't have these big gatherings. You must miss the concerts, being on stage. Like, Oh, definitely. I mean, you know, I think every artist ਸਾਰੇ ਮਿਸ ਕਰਦੇ ਨੇ ਬਹੁਤ ਔਖਾ ਕੰਮ ਆ ਕਿਉਂਕਿ ਸਾਰੀ ਦੁਨੀਆ ਨੂੰ ਬਹੁਤ ਫਰਕ ਹੈ everybody is you know connected you know ਜਿੱਦਾਂ ਹੁਣ ਜੇ ਇੱਕ ਕਲਾਕਾਰ ਆ ਹਨਾ ਉਹਦੇ ਨਾਲ ਮਜੀਸ਼ੀਅਨ ਹੈ ਉਹਦੇ ਨਾਲ ਬਾਉਂਸਰ ਆ ਉਹਦੇ ਨਾਲ ਸਾਊਂਡ ਵਾਲਾ ਆ ਹਨਾ ਉਹਨਾਂ ਦੀ ਰੋਜੀ ਰੋਟੀ ਆ ਫਿਰ ਵਿਆਹ 'ਤੇ ਫੁੱਲ ਲਾਉਣੇ ਨੇ ਹਲਵਾਈ ਆ ਐਵਰੀਥਿੰਗ ਪੈਕੇਜ yeah. ਹਨਾ ਤੁਸੀਂ ਆਪ ਸੋਚੋ ਕਿੰਨੇ ਲੋਕਾਂ ਦੀ ਰੋਜੀ ਰੋਟੀ 'ਤੇ ਫਰਕ ਪੈ ਰਿਹਾ ਇਸ ਵੇਲੇ ਸੋ ਯਾ ਮਿਸ ਟਰੈਵਲਿੰਗ ਹੈ ਨਾ ਇਹ ਤਾਂ ਕਦੇ ਜਹਾਜ਼ ਫੜ ਕੇ ਉੱਥੇ ਕਦੇ you know now it is what it is but especially in India right now what's happening man it's hard to see that because ਕੁਦਰਤੀ ਆ ਭਾਵੇਂ ਇੱਥੇ ਦੇ ਨਿਆਣੇ ਜੰਮੇ ਪਲੇ ਹੋਣ ਹੈ ਨਾ ਸਾਡਾ ਬੈਕਗਰਾਊਂਡ ਤਾਂ ਉਹੀ ਰਹਿਣਾ ਹੈ ਨਾ ਸਾਡੇ ਦਾਦੇ ਪੜਦਾਦੇ you know ਅੰਕਲ ਭੂਆ ਫੁੱਫੜ ਉਹ ਵੀ ਨੇ ਉਹ ਸਾਰਿਆਂ ਨਾਲ ਕਨੈਕਸ਼ਨ ਹੈ ਸਾਡੇ ਹੈ ਨਾ ਅਤੇ ਉਹ ਸਾਰੇ ਫੀਲ ਕਰਦੇ ਆ ਇਸ ਵੇਲੇ ਹੈ ਨਾ ਉੱਥੇ ਬਹੁਤ ਬੁਰਾ ਹਾਲ ਹੈ ਇਸ ਵੇਲੇ ਮਾਲਕ ਕਿਰਪਾ ਰੱਖੇ ਜੀ you know everybody needs to be safe there the government need to do stuff rather than still doing politics about it you know ਕਿਉਂਕਿ ਜੇ ਇਨਸਾਨ ਹੀ ਨਹੀਂ ਰਹੂਗਾ ਤੁਸੀਂ ਪੈਸਿਆਂ ਨੂੰ ਕੀ ਕਰਨਾ ਠੀਕ ਹੈ ਨਾ ਪੈਸੇ ਕੀ ਕੋਈ ਨਾਲ ਤਾਂ ਲੈ ਕੇ ਜਾ ਨਹੀਂ ਸਕਦਾ ਖਾਲੀ ਹੱਥੀ ਆਇਆ ਖਾਲੀ ਹੱਥ ਜਾਣਾ ਹੈ ਨਾ ਸੋ you know hopefully things will get better soon and ਸਾਰੇ ਆਪਣਾ ਆਪਣਾ ਖਿਆਲ ਰੱਖਣ ਇੰਡੀਆ ਦੇ ਵਿੱਚ ਖਾਸ ਕਰਕੇ ਪਾਕਿਸਤਾਨ ਦੇ ਵਿੱਚ ਵੀ ਥੋੜ੍ਹਾ ਹਾਲੇ ਠੀਕ ਆ ਮਾਹੌਲ ਉਹਨੇ ਕੰਟਰੋਲ ਕਰ ਲਿਆ ਹੈ ਨਾ ਆਪਣੇ ਕਿਉਂਕਿ ਕ੍ਰਿਕਟ ਵੀ ਚੱਲੀ ਗਿਆ you know people don't realize that some people don't take it seriously man it's a very serious thing man you know it doesn't matter how young you are you could still ਪਤਾ ਨਹੀਂ ਨਾ ਹੈ ਕੀ ਚੀਜ਼ ਹਰੇਕ ਬੰਦੇ ਦੀ ਆਪਣੀ ਆਪਣੀ ਬੋਡੀ ਹੈ ਉਹਨੂੰ ਕਿੱਦਾਂ ਹਿੱਟ ਕਰਦਾ ਹੁਣ ਆਪਾਂ ਕਹਿੰਦੇ ਨਾ ਜੀ ਕੁਛ ਨਹੀਂ ਹੈ ਤਾਂ ਐਵੇਂ ਹੀ ਆ ਨਾ man there is you know so need to be careful especially ਸਾਡੇ ਜਿਵੇਂ ਪੰਜਾਬੀ ਹੈਗੇ ਨੇ little bit more belligerent ਕਹਿ ਲਓ ਹਨਾ ਕਈ ਅੰਕਲ ਕਹਿੰਦੇ ਉਹ ਦਾਰੂ ਨੇ ਤਾਂ ਮਾਰਿਆ ਨਹੀਂ ਇਹ ਕਿੱਦਾਂ ਮਾਰ ਦੂ ਇਹ ਜੇ ਸੋ I mean good to be diligent and be safe but so what can we do like guys and girls that are listening to our podcast like should we donate to Khalsa Aid what is the best to do I strongly believe ਬਹੁਤ ਨੇ ਉੱਦਾਂ ਹੋਰ ਵੀ ਜਿਹੜੀਆਂ ਹੈਗੀਆਂ ਨੇ you know but yeah Khalsa Aid's been I met Ravi Bhaji and I know he's been doing it from when he was young man ਹਨਾ ਹੁਣ ਪੁਰਾਣੀਆਂ ਫੋਟੋਆਂ ਵੀ ਦੇਖ ਲਿਓ ਮੈਂ ਉੱਦਾਂ ਜਾਣਦਾ ਉਹਨਾਂ ਨੂੰ ਅਤੇ ਉਹ ਬੰਦਾ ਇੰਨਾ ਸੱਚਾ ਸੁੱਚਾ ਸੁਥਰਾ ਬੰਦਾ ਸਿੱਧੀ ਗੱਲ ਮੂੰਹ 'ਤੇ ਕਹਿਣੀ ਆ ਹੈ ਨਾ ਸੋ ਖਾਲਸਾ ਏਡ ਇਜ਼ ਵਨ ਆਫ ਦ ਬੈਸਟ ਵਨ ਯੂ ਕੈਨ ਡੋਨੇਟ ਟੂ ਹੈ ਨਾ ਆਈ ਪਰਸਨਲੀ ਰੈਕਮੈਂਡ ਦੈਟ ਪਰ ਬਾਕੀ ਹੋਰ ਵੀ ਹੈਗੇ ਨੇ ਜਿੱਦਾਂ ਤੁਸੀਂ ਔਨਲਾਈਨ ਜਾ ਕੇ ਦੇਖ ਸਕਦੇ ਆ ਕਿਹਨਾਂ ਨੂੰ ਡੋਨੇਟ ਕਰਦੇ ਆ ਕਿਉਂਕਿ ਫਾਇਦਾ ਉਹੀ ਹੈ ਜੇ ਉੱਥੇ ਪਹੁੰਚੇ ਹੈ ਨਾ ਇਹਨਾਂ ਦੀ ਗੱਲ ਇਹ ਆ ਖਾਲਸਾ ਏਡ ਦੀ ਵੀ ਜਿਸ ਚੀਜ਼ ਲਈ ਪੈਸੇ ਲੈਂਦੇ ਨੇ ਉਹ 'ਤੇ ਹੀ ਲਾਉਂਦੇ ਨੇ ਜੇ ਹੁਣ ਆਹ ਕੋਵਿਡ ਲਈ ਇੰਡੀਆ ਲਈ ਲਏ ਨੇ ਉੱਥੇ ਹੀ ਲਾਉਣੇ ਨੇ ਜੇ ਹੁਣ ਕਿਸਾਨ ਮੋਰਚੇ ਲਈ ਲਏ ਨੇ ਉਹ ਉੱਥੇ ਹੀ ਲਾਉਣੇ ਨੇ ਠੀਕ ਹੈ ਉਹ ਇੱਦਾਂ ਨਹੀਂ ਵੀ ਉਹ ਚਲਾ ਇੱਥੋਂ ਬਚ ਕੇ ਆਪਾਂ ਦੂਸਰੀ ਕੰਟਰੀ 'ਚ ਲਾ ਦਈਏ ਐਂਡ ਦੈਟਸ ਅ ਰੀਅਲੀ ਗੁੱਡ ਥਿੰਗ ਹੈ ਨਾ ਵੀ ਉਹਨਾਂ ਦੇ ਫਿਰ ਅਲੱਗ ਅਲੱਗ ਹੈਗੀ ਚੀਜ਼ ਵੀ ਆਹ ਭਾਈ ਇਸ ਲਈ ਆਈ ਆ ਇੱਥੇ ਹੀ ਲਾਉਣਾ ਆਪਾਂ ਪੈਸਾ No, that's great that you mentioned it. Some people, you know, are probably wondering, BJ, is it going to go to somewhere else, right? So no, because I seen their people working there, man. When I was at the Kisan Morcha, those guys don't sleep, man. You know, hats off to them. You know, it's not like a one-day thing. They're every day there. You know, ਜਿਹੜਾ ਉਹਨੇ ਕਿਸਾਨ ਮੋਰਚੇ ਤੇ ਕਿਸਾਨ ਆਪਣੇ ਬਣਾਇਆ ਮਾਲ ਜਿਹਾ. You know, it's beautiful, man. You know, you come there, you give a ticket. They're not charging, ਪਰ ਉਹ ਕਹਿੰਦੇ ਇੱਥੇ ਤੱਕ ਸੋਚਦੇ ਆ ਵੀ ਕੋਈ ਬੰਦਾ ਇੱਦਾਂ ਨਾ ਕਹੇ ਵੀ ਯਾਰ ਮੈਂ ਹੁਣ ਲਾਈਨ 'ਚ ਲੱਗੂੰਗਾ ਹੈ ਨਾ ਮੈਂ ਇੱਦਾਂ ਕਈ ਵੱਡੇ ਬੰਦੇ ਵੀ ਆਉਂਦੇ ਨੇ ਉੱਥੇ ਉਹ ਕਹਿੰਦਾ ਨਹੀਂ ਆਹ ਪਰਚੀ ਦਿਓ ਜੀ ਆਪਣਾ ਜੋ ਵੀ ਲੈਣਾ ਆਪਣਾ ਸਾਈਜ਼ ਕੱਲਾ ਕੱਲਾ ਲਿਖ ਕੇ ਲਾਇਆ ਕਿਸਾਨ ਮਾਲ is called. Right? Wow. I seen it. I went there. It was a beautiful thing, man. So definitely. They're front and center, and we've only heard good things. Obviously, social media. Well, there's always the negativity. Somebody will try to bring them down, but
we have 100% trust in Khalsa Aid, and not just with the Morcha, not just Kale Sikhan ਲਈ, all the different countries, you know, Africa, you know, setting up schools, ਬਿਲਕੁਲ setting ਮੈਂ up ਤਾਂ ਆਪਣੇ whatever. ਗੀਤ 'ਚ ਵੀ ਕਿਹਾ ਵੀ ਉਹ ਤਾਂ ਜਿੱਥੇ ਮਰਜੀ ਉਹਨਾਂ ਨੇ ਕਦੇ ਰਵੀ ਬਾਈ ਨੇ ਜਾਂ ਉਹਨਾਂ ਦੀ ਟੀਮ ਨੇ ਕਦੇ ਇਹ ਥੋੜ੍ਹਾ ਦੇਖਿਆ ਵੀ ਇਹ ਗੋਰਾ ਹੈ ਕਾਲਾ ਹੈ ਚੀਨਾ ਇਹ ਸਾਡਾ ਦੇਸ਼ ਨਹੀਂ ਹੈ ਉਹ ਤਾਂ ਜਿੱਥੇ ਮਰਜੀ ਭੀੜ ਪੈ ਗਈ you know they'll be there the first one to go there so yeah respect That's the true meaning of Sarbat da Pala. yeah definitely yeah And that's you can't say enough about those guys. So Raja, we'll definitely put a link in for Khalsa Aid as well, so people can donate whatever they can for a very good cause. Jazzy Bhaiji, I really appreciate this time that you gave us today. You've always kept it real. And anything else? well no thank you man I mean you know ਬੰਦਾ ਉੱਦਾਂ ਦੇ ਬੰਦੇ ਨੂੰ ਮਿਲਦਾ ਜਿੱਦਾਂ ਦਾ ਤੁਹਾਡੀ ਸੋਚ ਹੁੰਦੀ ਹੈ ਕੁਦਰਤੀ ਗੱਲ ਹੈ ਜਿਹੜੀ ਗੁਰਬਾਣੀ 'ਚ ਕੱਲੀ ਚੀਜ਼ ਹੈ ਨਾ ਹੈ ਨਾ ਵੀ ਹਮ ਨਹੀਂ ਚੰਗਾ ਬੁਰਾ ਨਹੀਂ ਕੋਈ ਜੇ ਤੁਸੀਂ ਇਸ ਗੱਲ 'ਤੇ ਇੱਕ ਲਾਈਨ 'ਤੇ ਆਪਣੇ ਅਮਲ ਕਰ ਲਓ ਨਾ ਹੈ ਨਾ ਜਿੱਦਾਂ ਹੁਣ ਨਾਨਕ ਦੁਖੀਆ ਸਭ ਸੰਸਾਰ ਇੱਕ ਪੰਕਤੀ ਆ ਬਸ ਉਹਦੇ ਉੱਤੇ ਵੀ ਆਪਾਂ ਕਹਿੰਦੇ ਨੇ ਯਾਰ ਮੈਂ ਦੁਖੀ ਹਾਂ ਨਾ ਸਾਰੀ ਦੁਨੀਆ ਗੁਰੂ ਨਾਨਕ ਦੇਵ ਜੀ ਕਹਿ ਗਏ ਨੇ ਕਿਉਂਕਿ ਉਹਨਾਂ ਨੇ ਆਪਣੇ ਪਿੰਡੇ 'ਤੇ ਹਟਾ ਕੇ ਦੇਖਿਆ ਹੈ ਨਾ ਸੋ ਮੇਰੀ ਤਾਂ ਇਹੀ ਬੇਨਤੀ ਹੈ ਸਾਰਿਆਂ ਨੂੰ ਜਿਹੜਾ ਵੀ ਕੋਈ ਲਿਸਨ ਕਰਦਾ ਜਸਟ ਬੀ ਪੋਜ਼ੀਟਿਵ ਯੂ ਨੋ ਅਗਲੇ ਵਿੱਚੋਂ ਮਾੜਾ ਨਾ ਲੱਭੋ ਆਪਣੇ ਅੰਦਰ ਕੀ ਮਾੜਾ ਯਾਰ ਹੋ ਸਕਦਾ ਬੰਦਾ ਉਹ ਹੀਰਾ ਬੰਦਾ ਹੋਵੇ ਕਿਉਂਕਿ ਪਰ ਤੁਹਾਡੀ ਨਹੀਂ ਤਾਂ ਸਹੀ ਨਹੀਂ ਆਪਣੀ ਸੋ ਪਹਿਲਾਂ ਆਪਣੇ ਆਪ ਨੂੰ ਕਹਿਣਾ ਵੀ ਯਾਰ ਨਹੀਂ ਇਹ ਮੇਰੀ ਗਲਤੀ ਹੈ ਹੈ ਨਾ ਸੋ ਹਮ ਨਹੀਂ ਚੰਗਾ ਬੁਰਾ ਨਹੀਂ ਕੋਈ ਅਤੇ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਬੀ ਪੋਜ਼ੀਟਿਵ ਐਂਡ ਯਾ create love man you know don't create hate I don't believe in that ਪਿਆਰ ਤੁਸੀਂ ਵੰਡੋਗੇ ਤਾਂ ਪਿਆਰ ਹੀ ਮਿਲਣਾ ਜੇ ਨਫ਼ਰਤ ਤੁਸੀਂ ਨਫ਼ਰਤ ਨਾਲ ਦੇਖੋਗੇ ਇਹਨੂੰ ਉਹ ਨਫ਼ਰਤ ਵਾਪਸ ਮਿਲਣੀ ਹੈ ਨਾ ਠੀਕ ਹੈ ਨਾ ਤਾਂ ਮੈਂ ਤੁਹਾਡਾ ਬਹੁਤ ਸ਼ੁਕਰਾਨਾ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ ਸਪੋਰਟਸ ਦੇ ਜ਼ਰੀਏ you know hockey night in Punjabi you know I always tell this my dad ਜਦੋਂ ਜਿੰਦਾ ਹੁੰਦਾ ਸੀ ਮਤਲਬ ਉਹਨੂੰ ਖੁਸ਼ੀ ਹੋਣੀ ਉਹਨੇ ਕਹਿਣਾ ਵੀ ਉਹ ਲਾ ਵੀ ਪੰਜਾਬੀ ਵਾਲਾ ਹੈ ਨਾ ਆਈ ਰਿਮੈਂਬਰ ਮੇਰਾ ਫਰੈਂਡ ਗੋਗਾ ਧਾਲੀਵਾਲ ਇੰਡੀਆ ਤੋਂ ਆਇਆ ਸੀਗਾ ਹੈ ਨਾ ਅਤੇ ਉਹ ਡੈਡ ਦੇਖ ਰਿਹਾ ਉਹਨੇ ਫਿਰ ਮੈਸੇਜ ਕਰਤਾ ਆਪਣੇ ਤੁਹਾਡੇ ਅਤੇ ਵੀ ਗੁਰਮੇਲ ਸਿੰਘ ਬੈਂਸ ਦੇਖ ਰਿਹਾ ਇੱਦਾਂ ਦੇਖ ਰਿਹਾ ਹਨ ਹੀ ਡਿਡਨਟ ਨੋ ਰਾਈਟ ਜਦੋਂ ਉਹਨੇ ਨਾਂ ਸੁਣਿਆ ਹੀ ਗੋਟ ਸੋ ਹੈਪੀ ਹੀ ਵਾਸ ਅੱਛਾ ਵੀ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਰਾਈਟ ਸੋ ਆਈ ਸਟਿਲ ਰਿਮੈਂਬਰ ਦੈਟ ਲਾਈਕ ਸਿਟਿੰਗ ਵਿਦ ਹਿਮ ਇਨ ਅ ਲਿਵਿੰਗ ਰੂਮ ਐਂਡ ਹੀ ਹੈਡ ਦ ਹਿਊਜ ਸਮਾਈਲ you know on his face and being proud and you know watching and I miss my dad man I miss my mom he was a sports person you know that's why I'm connected with sports you know it doesn't matter ਜਿੱਥੇ ਮਰਜੀ ਉਹ ਆਪਣੇ ਫਰੈਂਡਾਂ ਨਾਲ ਬਾਹਰ ਪਾਰਕ 'ਚ ਤਾਸ਼ ਖੇਡਦੇ ਜੋ ਕੁਛ ਕਰ ਰਿਹਾ ਜੇ 5 ਵਜੇ ਵੈਨਕੂਵਰ ਦੀ ਹਾਕੀ ਆਉਣੀ ਆ ਪਹਿਲਾਂ ਉਹਨੇ ਕਹਿਣਾ ਵੀ ਚੈਨਲ ਚੇਂਜ ਕਰੋ ਲਾਓ ਵੀ ਹਾਕੀ ਲਾਓ ਹੈ ਨਾ ਹੀ ਵਾਜ਼ ਹਿਊਜ ਫੈਨ ਹੈ ਨਾ ਬਰਟੂਜ਼ੀ ਦਾ ਬਹੁਤ ਫੈਨ ਸੀਗਾ ਅੱਛਾ ਜੀ ਬਰਟੂਜ਼ੀ ਦਾ ਬਹੁਤ ਕਹਿੰਦਾ ਵੀ ਇਹ ਬੰਦਾ ਇਹ ਬਹੁਤ ਵਧੀਆ ਅਤੇ ਐਂਡ ਆਈ ਰਿਮੈਂਬਰ ਟੈਲਿੰਗ ਟੂ ਮਾਈ ਨੈਫਿਊ ਪੀਤਾ ਹੀ ਗੋਜ਼ ਪੀਤੇ ਵੀ ਆਪਾਂ ਇਹਨੂੰ $5 ਭੇਜਣੇ ਵੇ ਨਾਮ ਯੂ ਨੋ ਵਾਟ ਆਈ ਮੀਨ ਇਟਸ ਦ ਥਿੰਗ ਦੈਟ ਲਵ ਫॉर ਦ ਗੇਮ ਮੈਨ you know I still remember things like that so thank you guys man so you know keeping it real keeping the connection you know ਅੱਜ ਵੀ ਜਿਹੜੇ youngsters ਨੇ ਛੋਟੇ ਛੋਟੇ ਬੱਚੇ ਨੇ ਉਹ ਦੇਖਦੇ ਆ ਉਹਨਾਂ ਦੇ ਨਾਲ grandparents ਬੈਠੇ ਆ dad ਬੈਠਾ that's the best way to connect with your kids man watching sports together you know so thank you guys man thank you we appreciate all the love and support you've given us over the years and ਬਾਕੀ ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ you've always kept it real and you're a positive role model in this community and we need more guys and girls like you that just speak from the heart right just want to say be yourself man don't try to hide because ਗੱਲ ਫਿਰ ਉਹੀ ਆ ਜਾਂਦੀ ਹੈ ਨਾ ਫਲਾਨਾ ਕੀ ਕਹੂਗਾ ਲੋਕ ਕੀ ਕਹਿਣਗੇ ਲੋਕਾਂ ਨੇ ਤਾਂ ਕਹੀ ਜਾਣਾ and just be yourself and be honest and be positive that's it bro awesome we'll do this again soon definitely If you like a hot workout, you're going to love Infra Trainer. Right now, if you mention this podcast, you get 50% off. Keep listening for your chance to win free sessions. Infra Trainer Canada is located in Olympic Village and is the safest workout in the city. ਹਾਂਜੀ ਇਹ ਸੀ ਸਾਡਾ ਐਪੀਸੋਡ ਜੈਜ਼ੀ ਬੀ ਦੇ ਨਾਲ ਬਹੁਤ ਹੀ ਸੋਹਣੀ ਗੱਲਬਾਤ ਕੀਤੀ ਬਾਈ ਜੀ ਹੁਣਾਂ ਨਾਲ ਔਰ ਅਸੀਂ ਧੰਨਵਾਦੀ ਹਾਂ ਜੈਜ਼ੀ ਬੀ ਹੁਣਾਂ ਦਾ ਨਾਲ ਦੀ ਨਾਲ ਅਸੀਂ ਧੰਨਵਾਦੀ ਹਾਂ ਸਾਡੇ ਸਪਾਂਸਰ ਸੇਵਾ ਵੈਲਨੈਸ ਕਲੀਨਿਕ ਵਾਲਿਆਂ ਦਾ
ਔਰ ਜੇਕਰ ਤੁਹਾਡੇ ਕੋਲ ਟਾਈਮ ਹੋਇਆ, ਜੇਕਰ ਤੁਹਾਡੇ ਕੋਲ ਫੋਨ ਹੈਗਾ, ਤੁਸੀਂ ਇੰਸਟਾਗ੍ਰਾਮ 'ਤੇ ਜਾ ਕੇ ਸਾਨੂੰ ਫੋਲੋ ਕਰੋ, ਟਵਿੱਟਰ 'ਤੇ ਜਾ ਕੇ ਫੋਲੋ ਕਰੋ। ਅਤੇ ਜੇਕਰ ਤੁਸੀਂ ਸੁਣਨਾ ਹੈ ਜਾਂ ਇਹ ਪੋਡਕਾਸਟ ਹੈ ਕਿੱਥੇ, ਤੁਸੀਂ ਸਪੋਟੀਫਾਈ 'ਤੇ ਦੇਖ ਸਕਦੇ ਹੋ, ਆਈਟੂਨਸ, ਗੂਗਲ ਪਲੇ ਅਤੇ ਐਮਾਜੋਨ। ਨਾਲ ਦੀ ਨਾਲ ਪਲੀਜ਼ ਕੋਸ਼ਿਸ਼ ਕਰਿਓ, ਜੇ ਪੋਡਕਾਸਟ ਵਧੀਆ ਲੱਗਿਆ ਗਾਹਾਂ ਜਾ ਕੇ ਤੁਸੀਂ ਆਪਣੇ ਫਰੈਂਡਸ ਅਤੇ ਫੈਮਿਲੀ ਨੂੰ ਦੱਸਿਓ। ਮੈਂ ਹਾਂ ਹਰਪ੍ਰੀਤ ਪੰਧੇਰ, ਮੇਰੇ ਨਾਲ ਸਨ ਰਾਜਾ ਸ਼ੇਰਗਿੱਲ। ਰੱਬ ਰਾਖਾ।